Oh.
Bandana, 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 bandana.
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰ ਗੁਰਪ੍ਰਸਾਦ ਜਪ ਆਦ ਸਾਚੋ ਜੁਗਾਦ ਸਾਚੋ ਹੈ ਭੀ ਸਾਚੋ ਨਾਨਕ ਹੋਸੀ ਭੀ ਸਾਚੋ ਆਦ ਸਾਚੋ ਜੁਗਾਦ ਸਾਚੋ ਹੈ ਭੀ ਸਾਚੋ ਨਾਨਕ ਹੋਸੀ ਭੀ ਸੱਚ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਮਹੀਨੇ ਦੀ ਸੰਗਰਾਂਦ ਦੇ ਉੱਪਰ ਜਿੰਨੇ ਵੀ ਮਾਈ ਭਾਈ ਓਲਡਬਈ ਦੇ ਅੰਮ੍ਰਿਤ ਪ੍ਰਚਾਰ ਧਾਰਮਿਕ ਦੀਵਾਨ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਹਾਜ਼ਰੀਆਂ ਭਰ ਕੇ ਸਤਿਗੁਰੂ ਦਾ ਜਸ ਸਰਵਣ ਕਰਨ ਵਾਸਤੇ ਆਪ ਸੰਗਤ ਜੁੜਦੇ ਹੋ ਅਤੇ ਇਸ ਦੇ ਨਾਲ ਹੀ ਮੀਡੀਆ ਦੇ ਰਾਹੀਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਯੂਰਪ ਦੀ ਧਰਤੀ ਦੇ ਉੱਪਰ ਵੀ ਸੰਗਤਾਂ ਹਰ ਮਹੀਨੇ ਦੀ ਸੰਗਰਾਂਦ ਦੇ ਲਾਹੇ ਪ੍ਰਾਪਤ ਕਰਨ ਵਾਸਤੇ ਹਾਜ਼ਰੀਆਂ ਭਰਦੇ ਹੋ। ਕਿਰਪਾ ਕਰੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਕੁਝ ਇੱਕ ਘੜੀਆਂ ਕੁਝ ਇੱਕ ਪਲ ਜਿੰਨੇ ਕਿ ਮੇਰੇ ਸਤਿਗੁਰੂ ਆਪਣਾ ਮੇਰਾ ਭਰਿਆ ਹੱਥ ਸਿਰ 'ਤੇ ਰੱਖ ਕਰਕੇ ਇਲਾਹੀ ਬਾਣੀ ਧੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਸਤਿਗੁਰੂ ਜੀ ਦੀ ਬਖਸ਼ਿਸ਼ ਜੋ ਬਾਰਾਂ ਮਾਹਾਂ ਦੇ ਰੂਪ ਦੇ ਵਿੱਚ ਸਤਿਗੁਰ ਨੇ ਕਿਰਪਾ ਕਰਕੇ ਸੰਗਰਾਂਦ ਦੇ ਮਹੀਨੇ ਦੇ ਉੱਪਰ ਸਾਡੇ ਵਾਸਤੇ ਤਰੁੱਟ ਕੇ ਹੁਕਮ ਕੀਤਾ ਹੈ ਸੇਧ ਬਖਸ਼ਿਸ਼ ਕੀਤੀ ਹੈ ਉਸਨੂੰ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਸਕੀਏ ਜੀ। ਸਤਿਗੁਰੂ ਕਿਰਪਾ ਕਰਨ ਸੰਗਤ ਅਸੀਸ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਹਰ ਮਹੀਨੇ ਆਪ ਸੰਗਤਾਂ ਦੇ ਉਪਰਾਲੇ ਸਦਕਾ ਸਤਿਗੁਰ ਸੇਵਾਦਾਰਾਂ ਪਾਸੋਂ ਬੜੀ ਉੱਤਮ ਸੇਵਾ ਲੈ ਰਹੇ ਹਨ ਜੋ ਸੰਗਰਾਂਦ ਦੇ ਮਹੀਨੇ ਦੀ ਵਿਚਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਨੂੰ ਸਰਵਣ ਕਰਨ ਦਾ ਅਤੇ ਜਿੰਨੀ ਕੁ ਤੁਸ਼ ਬੁੱਧੀ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਹਨ ਉਸ ਅਨੁਸਾਰ ਸਤਿਗੁਰ ਦੇ ਸ਼ਬਦ ਨੂੰ ਖੋਲਣ ਦਾ ਯਤਨ ਕਰੀਦਾ ਹੈ। ਸੋ ਮੇਰੇ ਤੋਂ ਪਹਿਲਾਂ ਗਿਆਨੀ ਜੀ ਹੋਣਾ ਨੇ ਬਾਰਾਂ ਮਾਹਾਂ ਦਾ ਪਾਠ ਆਪ ਜੀ ਨੂੰ ਸਰਵਣ ਕਰਵਾਇਆ ਹੈ। ਉਪਰੰਤ ਨੌਜਵਾਨ ਵੀਰ ਕੀਰਤਨ ਦੇ ਰਾਹੀਂ ਸਾਂਝ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਗਾਇਨ ਕੀਤੇ ਹਨ। ਕਲ ਯੁਗ ਮੈਂ ਕੀਰਤਨ ਪ੍ਰਧਾਨਾ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕੀਰਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪੁਸਤਕ ਕਰਦਿਆਂ ਸ਼ਬਦਾਂ ਦੇ ਰਾਹੀਂ ਸਤਿਗੁਰ ਜੀ ਦਾ ਓਟ ਆਸਰਾ ਲੈਂਦਿਆਂ ਸੰਗਤ ਨੂੰ ਜਿਹੜਾ ਨਿਹਾਲ ਕੀਤਾ ਹੈ। ਸੋ ਆਓ ਸਤਿਕਾਰਯੋਗ ਗਿਆਨੀ ਜੀ ਹਰ ਮਹੀਨੇ ਦੀ ਤਰ੍ਹਾਂ ਜਿੱਦਾਂ ਮੇਰਾ ਸਾਥ ਦਿੰਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਉਚਾਰ ਕਰਕੇ। ਸੋ ਗਿਆਨੀ ਜੀ ਉਹਨਾਂ ਨੂੰ ਬੇਨਤੀ ਕਰਾਂ ਕਿ ਚੇਤ ਦੇ ਮਹੀਨੇ ਦੀ ਵਾਹਿਗੁਰੂ ਸਾਵਣ ਦੇ ਮਹੀਨੇ ਦੀ ਸੰਗਰਾਂਦ ਜਿਸ ਨੂੰ ਕਿ ਅੱਜ ਆਪਾਂ ਮਨਾ ਰਹੇ ਹਾਂ ਉਸਦਾ ਪਾਠ ਉਚਾਰਨ ਕਰਨਗੇ ਤੇ ਆਪ ਸੰਗਤਾਂ ਦੇ ਨਾਲ ਸਾਂਝੀ ਕਰ ਸਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਤਿ ਸ੍ਰੀ ਕਾਮਣੀ
ਚਰਨ ਕਮਲ ਸਿਉ ਪਿਆਰੋ, ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰੋ। ਵਿਖਿਆ ਰੰਗ ਪੁੜਾਵਿਆ ਦਿਸਣ ਸਭੇ ਸ਼ਾਰ, ਅਰੇ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਵਰਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ, ਹਰ ਮਿਲਣ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤੈਨ ਕੈ ਸਦ ਬਲਿਹਾਰ, ਨਾਨਕ ਹਰ ਜੀ ਮੈਂ ਕਰ ਸਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰੋ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਸਾਵਣ ਦੇ ਮਹੀਨੇ ਦਾ ਪ੍ਰਮਾਣ ਬਾਰਾਂ ਮਾਹਾਂ ਦੇ ਰੂਪ ਦੇ ਵਿੱਚ ਆਪ ਜੀ ਨੇ ਹੁਣੇ ਸਰਵਣ ਕੀਤਾ ਹੈ, ਸੋ ਸਾਲ ਦੇ ਬਾਰਾਂ ਮਹੀਨਿਆਂ ਦੇ ਵਿੱਚੋਂ ਹਰ ਮਹੀਨੇ ਦੀ ਸੰਗਰਾਂਦ ਦੇ ਉੱਪਰ ਜੋ ਸਤਿਗੁਰੂ ਕਿਰਪਾ ਕਰਕੇ ਹੁਕਮ ਕਰਦੇ ਹਨ, ਸੰਦੇਸ਼ ਦਿੰਦੇ ਨੇ ਕਿ ਭਾਈ ਬਾਰਾਂ ਮਹੀਨਿਆਂ ਦੇ ਅੰਦਰ ਕੁਦਰਤੀ ਵਰਤਾਰਾ ਕਿਵੇਂ ਬਦਲਦਾ ਹੈ, ਰੁੱਤਾਂ ਕਿਵੇਂ ਬਦਲਦੀਆਂ ਹਨ, ਮੌਸਮ ਕਿੱਦਾਂ ਬਦਲਦਾ ਹੈ, ਤੇ ਮਨੁੱਖੀ ਸਰੀਰ ਦੇ ਉੱਪਰ ਇਹਨਾਂ ਰੁੱਤਾਂ ਦਾ, ਇਸ ਮੌਸਮ ਦਾ, ਇਸ ਬਦਲਦੇ ਹੋਏ ਪ੍ਰਭਾਵ ਦਾ ਕੀ ਅਸਰ ਪੈਂਦਾ ਹੈ, ਤੇ ਮਨੁੱਖ ਦੇ ਮਨ ਦੀ ਬਿਰਤੀ ਕਿਹੜੇ ਪਾਸੇ ਵੱਲ ਖਿੱਚੀ ਜਾਂਦੀ ਹੈ, ਤੇ ਉਸ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜ ਕਰਕੇ ਹਰ ਮਹੀਨੇ ਦੇ ਅੰਦਰ ਉਸ ਪ੍ਰਭੂ ਨੂੰ ਕਿੱਦਾਂ ਯਾਦ ਕਰਨਾ ਹੈ, ਕਿਵੇਂ ਆਪਣੀ ਬਿਰਤੀ ਉਹਦੇ ਨਾਲ ਜੋੜਨੀ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੱਸ ਰਹੇ ਹਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਵਣ ਸਤਿ ਕਾਮਣੀ ਚਰਨ ਕਮਲ ਸਿਉ ਪਿਆਰੋ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰੋ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ, ਜੋ ਕਾਮਣੀ ਜਾਂ ਕਾਮਣ ਸ਼ਬਦ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰਤਿਆ ਹੈ, ਪਹਿਲੀਆਂ ਹਾਜ਼ਰੀਆਂ ਦੌਰਾਨ ਵੀ ਆਪ ਸੰਗਤ ਦੇ ਨਾਲ ਇਹ ਸਾਂਝ ਕੀਤੀ ਸੀ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਧੁਰਕੀ ਬਾਣੀ ਦੇ ਅੰਦਰ ਉਸ ਨਿਰੰਕਾਰ ਅਕਾਲ ਪੁਰਖ ਨੂੰ ਸਭ ਦਾ ਪਤੀ, ਸਭ ਦਾ ਪਾਲਣਹਾਰ, ਸਭ ਦਾ ਖਸਮ ਦੱਸਿਆ ਹੈ, ਤੇ ਸਭ ਜੀਵ ਰੂਪ ਉਸ ਦੀਆਂ ਇਸਤਰੀਆਂ ਦੇ ਸਮਾਨ ਸਤਿਗੁਰ ਸੱਚੇ ਪਾਤਸ਼ਾਹ ਨੇ ਦੱਸੀਆਂ ਹਨ। ਸੋ ਇੱਥੇ ਸੰਗਤ ਜੀ ਕੇਵਲ ਸਰੀਰਕ ਰੂਪ ਕਰਕੇ ਹੀ ਔਰਤ ਮਰਦ ਬੰਦੇ ਦਾ ਜਾਂ ਬੀਬੀ ਦਾ ਨਹੀਂ, ਉਸ ਅਕਾਲ ਪੁਰਖ ਨੇ ਇਸ ਆਤਮਾ ਰੂਪੀ ਅੰਸ਼ ਜੋ ਸਾਡੇ ਸਰੀਰ ਦੇ ਅੰਦਰ ਭੇਜਿਆ ਹੈ, ਭਾਵੇਂ ਉਹ ਕਿਸੇ ਬੀਬੀ ਦੇ ਅੰਦਰ ਹੈ, ਭਾਵੇਂ ਉਹ ਕਿਸੇ ਭਾਈ ਦੇ ਅੰਦਰ ਹੈ, ਕਿਸੇ ਜੀਵ ਜੰਤੂ ਦੇ ਅੰਦਰ ਹੈ, ਹਰ ਇੱਕ ਪ੍ਰਾਣੀ ਦੇ ਅੰਦਰ ਉਸ ਪਰਮਾਤਮਾ ਦਾ ਜਿਹੜਾ ਆਤਮਾ ਰੂਪੀ ਅੰਸ਼ ਵਾਹਿਗੁਰੂ ਨੇ ਭੇਜਿਆ ਹੈ, ਉਸ ਨੂੰ ਸਤਿਗੁਰ ਸੱਚੇ ਪਾਤਸ਼ਾਹ ਸੰਬੋਧਨ ਹੋ ਕਰਕੇ ਸਮਝਾ ਰਹੇ ਨੇ ਕਿ ਭਾਈ ਉਸ ਪਤੀ ਤੋਂ, ਉਸ ਪਰਮਾਤਮਾ ਤੋਂ ਇਹ ਜੋ ਜੀਵ ਇਸਤਰੀ ਵਿਛੜ ਕੇ ਇਸ ਧਰਤੀ ਤੇ ਆਈ ਹੈ, ਉਸ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਹਨ ਕਿ ਕਾਮਣ ਦੇ ਰੂਪ ਦੇ ਵਿੱਚ ਸਾਵਣ ਦਾ ਮਹੀਨਾ ਸੰਗਤ ਜੀ ਜਦੋਂ ਆਉਂਦਾ ਹੈ ਨਾ, ਸੋ ਅੱਜ ਕੱਲ੍ਹ ਦੇ ਦਿਨਾਂ 'ਚ ਆਪ ਨੇ ਦੇਖਿਆ ਹੋਵੇਗਾ ਕਿ ਗਰਮੀ ਦਾ ਪ੍ਰਭਾਵ ਹੋਣ ਕਾਰਨ ਹਰ ਪਾਸੇ ਜਿਹੜਾ ਹੈ
ਉਹ ਪਾਣੀ ਦੀ ਥੋੜੀ ਕਮੀ ਆ ਜਾਂਦੀ ਹੈ, ਫੁੱਲ ਬੂਟੇ ਮੁਰਝਾ ਜਾਂਦੇ ਨੇ, ਤੇ ਜਦੋਂ ਸਾਉਣ ਦੇ ਮਹੀਨੇ ਦੇ ਅੰਦਰ ਫੁਹਾਰਾਂ ਪੈਂਦੀਆਂ ਨੇ, ਬਾਰਿਸ਼ਾਂ ਪੈਂਦੀਆਂ ਨੇ, ਤੇ ਫਿਰ ਸਾਰੇ ਪਾਸੇ ਹਰਿਆਵਲ ਛਾ ਜਾਂਦੀ ਹੈ। ਸੁੱਕਿਆਂ ਨੂੰ ਵੀ ਹਰੇ ਕਰ ਦੇਣ ਵਾਲਾ ਇਹ ਮਹੀਨਾ ਹੈ। ਤੇ ਸਤਿਗੁਰ ਇੱਥੇ ਸਮਝਾ ਰਹੇ ਨੇ ਕਾਮਣ ਸਰਸੀ, ਉਹ ਕਾਮਣ ਉਹ ਜੀਵ ਰੂਪ ਇਸਤਰੀ ਇਸ ਮਹੀਨੇ ਦੇ ਅੰਦਰ ਭਾਗਾਂ ਵਾਲੀ ਬਣ ਗਈ, ਉਹ ਵੀ ਇਸ ਸਾਉਣ ਦੇ ਮਹੀਨੇ ਦੀਆਂ ਪਰਮਾਤਮਾ ਦੇ ਨਾਮ ਰੂਪੀ ਸ਼ਬਦ ਦੀਆਂ ਫੁਹਾਰਾਂ ਦੇ ਅੰਦਰ ਭਿੱਜ ਗਈ ਹੈ, ਜਿਸਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਆਪਣੀ ਬਿਰਤੀ ਜੋੜ ਲਈ, ਉਸ ਅਕਾਲ ਪੁਰਖ ਨੂੰ ਆਪਣਾ ਸਭ ਕੁਝ ਜਾਣ ਕਰਕੇ ਉਹਦੇ ਸ਼ਬਦ ਨੂੰ ਸੁਣਿਆ ਹੈ, ਆਪਣੇ ਜੀਵਨ ਦੇ ਅੰਦਰ ਉਸਨੂੰ ਢਾਲਣ ਦਾ ਯਤਨ ਕੀਤਾ ਹੈ, ਤੇ ਸਤਿਗੁਰ ਦੇ ਹੁਕਮ ਦੀ ਪਾਲਣਾ ਕਰਨ ਦਾ ਜਿਹੜਾ ਹੈ ਉਦਮ ਕਰਕੇ ਉਸ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰ ਰਹੀ ਹੈ। ਤੇ ਹਰ ਮਹੀਨੇ ਸੰਗਤ ਜੀ ਜਿਸ ਤਰ੍ਹਾਂ ਆਪਾਂ ਯਤਨ ਕਰਦੇ ਹਾਂ ਕਿ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਰਹਿੰਦਿਆਂ ਹੋਇਆਂ ਮੇਰੇ ਨੌਜਵਾਨ ਵੀਰ ਭੈਣ ਭਰਾ ਕਈ ਵਾਰ ਪੰਜਾਬੀ ਦੇ ਜਾਂ ਗੁਰਮੁਖੀ ਦੇ ਜਿਹੜੇ ਡੂੰਘਿਆਈ ਵਾਲੇ ਲਫ਼ਜ਼ ਹੁੰਦੇ ਨੇ ਸਮਝਣ ਵਾਸਤੇ ਕਈ ਵਾਰ ਕਠਿਨਾਈ ਆ ਜਾਂਦੀ ਹੈ, ਸੋ ਯਤਨ ਕਰੀਦਾ ਹੈ ਕਿ ਥੋੜ੍ਹਾ ਬਹੁਤ ਜਿਹੜਾ ਰਲਵਾਂ ਮਿਲਵਾਂ ਸਾਂਝੀ ਬੋਲੀ ਦੇ ਅੰਦਰ ਆਪ ਸੰਗਤਾਂ ਦੇ ਨਾਲ ਸਾਂਝ ਕਰ ਸਕੀਏ। ਸੋ ਸਤਿਗੁਰੂ ਜੀ ਪ੍ਰਮਾਣ ਕਰਦੇ ਹਨ ਇਨ ਦ ਮੰਥ ਆਫ ਸਾਵਣ ਦੈਟ ਵੁਮੈਨ, ਉਹ ਇਸਤਰੀ ਜੀਵ ਰੂਪ ਇਸਤਰੀ ਕੇਵਲ ਬੋਡੀ ਦੇ ਕਰਕੇ ਨਹੀਂ ਆਤਮਾ ਦੇ ਕਰਕੇ, ਇਨ ਦ ਮੰਥ ਆਫ ਸਾਵਣ ਦੈਟ ਵੁਮੈਨ ਅਟੇਨਡ ਦ ਸੁਪਰੀਮ ਜੋਏ ਹੂ ਹੈਜ਼ ਅਟੈਚਡ ਹਰਸੈਲਫ ਟੂ ਦ ਆਲ ਮਾਈਟੀ ਲੋਰਡ ਐਂਡ ਹਿਸ ਲੋਟਸ ਫੀਟ, ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਇਸ ਜੀਵ ਰੂਪ ਇਸਤਰੀ ਨੇ ਜਦੋਂ ਆਪਣਾ ਸੰਬੰਧ ਜੋੜ ਲਿਆ ਤੇ ਇਸ ਸਾਵਣ ਦੇ ਮਹੀਨੇ ਦੇ ਅੰਦਰ ਵੀ ਉਹਦੇ ਮਨ ਦਾ ਸੋਕਾ, ਉਹਦੇ ਮਨ ਦਾ ਜਿਹੜਾ ਹੈ ਉਹ ਭਰਮ ਦੂਰ ਹੋ ਜਾਂਦਾ ਹੈ ਤੇ ਮਨ ਉਹ ਹਰਿਆ ਭਰਿਆ ਹੋ ਜਾਂਦਾ ਹੈ। ਵਿਖਿਆ ਰੰਗ ਕੁੜਾ ਦਿਆ ਦਿਸਣ ਸਭੇ ਸ਼ਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਕਿ ਇਸ ਸਾਵਣ ਦੇ ਮਹੀਨੇ ਦੇ ਅੰਦਰ ਜੋ ਜੀਵ ਰੂਪ ਇਸਤਰੀ ਉਸ ਪਵਿੱਤਰ ਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਆਪਣੀ ਪ੍ਰੀਤ ਬਣਾ ਲੈਂਦੀ ਹੈ ਤੇ ਉਹਦਾ ਮਨ ਹਰਿਆ ਭਰਿਆ ਹੋ ਜਾਂਦਾ ਹੈ, ਤੇ ਇਸ ਦੇ ਨਾਲ ਹੀ ਸਤਿਗੁਰੂ ਜੀ ਦੱਸ ਰਹੇ ਹਨ ਕਿ ਜਿਹੜੀਆਂ ਖੁਸ਼ੀਆਂ ਜਾਂ ਜਿਹੜੇ ਝੂਠੇ ਭਰਮ ਇਸ ਮਨ ਦੇ ਅੰਦਰ ਪਾਲੇ ਹੋਏ ਨੇ ਦੁਨਿਆਵੀ ਰਸਾਂ ਭੋਗਾਂ ਨੂੰ ਦੇਖ ਕਰਕੇ, ਉਹ ਫਿਰ ਜਦੋਂ ਉਸ ਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਪ੍ਰੀਤ ਜੁੜਦੀ ਹੈ ਤੇ ਸਭ ਫਿਰ ਝੂਠੇ ਜਾਪਦੇ ਨੇ, ਸਭ ਫਿਰ ਉਹ ਛਾਰ ਭਾਵ ਝੂਠੇ ਦਿਸਣ ਲੱਗ ਪੈਂਦੇ ਨੇ, ਇਲਿਊਜ਼ਨ ਦੀ ਤਰ੍ਹਾਂ ਮਹਿਸੂਸ ਹੁੰਦੇ ਨੇ ਕਿ ਭਾਈ ਐਵੇਂ ਭੁਲੇਖੇ ਦੇ ਵਿੱਚ ਹੀ ਤੁਰੇ ਫਿਰਦੇ ਰਹੇ, ਜਿਹਨਾਂ ਸਾਧਨਾਂ ਨੂੰ ਇਕੱਤਰ ਕਰਕੇ ਸੁੱਖ ਭਾਲਦੇ ਸੀ, ਜਿਹਨਾਂ ਤੋਂ ਆਨੰਦ ਲੈਣਾ ਚਾਹੁੰਦੇ ਸੀ, ਉਹ ਤੇ ਦੁੱਖ ਦਾ ਕਾਰਨ ਉਹ ਬਣੇ ਹਨ, ਤੇ ਉਹ ਜਿਹੜੀ ਜੀਵ ਰੂਪ ਇਸਤਰੀ ਹੈ ਉਸਦਾ ਮਨ ਵੀ ਤੇ ਉਸਦੀ ਆਤਮਾ ਵੀ ਉਸ ਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ ਆਪਣਾ ਸੰਬੰਧ ਜਿਹੜਾ ਹੈ ਉਹ ਬਣਾ ਲੈਂਦੀ ਹੈ, ਤੇ ਉਸ ਪਿਤਾ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਫਿਰ ਇਹ ਮਹਿਸੂਸ ਹੋ ਜਾਂਦਾ ਹੈ ਕਿ ਇਸ ਜੀਵਨ ਦੇ ਅੰਦਰ ਜਿਹੜੀਆਂ ਵਾਧੂ ਦੀਆਂ ਝੂਠੀਆਂ ਖੁਸ਼ੀਆਂ ਇਕੱਤਰ ਕਰਕੇ ਆਪਣੇ ਆਪ ਨੂੰ ਖੁਸ਼ ਕਰਨ ਦਾ ਯਤਨ ਕੀਤਾ ਸੀ ਉਹ ਸਾਰੀਆਂ ਖੁਸ਼ੀਆਂ ਝੂਠੀਆਂ ਹਨ, ਤੇ ਜਿਹੜੀ ਜੀਵ ਰੂਪ ਇਸਤਰੀ ਹੈ ਉਸ ਇਸਤਰੀ ਦਾ ਹਰ ਬੋਡੀ ਐਂਡ ਹਰ ਸੋਲ, ਉਹਦੀ ਬੋਡੀ ਵੀ ਤੇ ਉਸਦੀ ਆਤਮਾ ਵੀ ਜਿਹੜੀ ਹੈ ਉਸ ਪਿਤਾ ਪਰਮਾਤਮਾ ਦੇ ਹੁਕਮ ਦੇ ਵਿੱਚ ਜਦੋਂ ਆ ਜਾਂਦੀ ਹੈ, ਉਸਦੀ ਭੈ ਭਾਵਨਾ ਦੇ ਵਿੱਚ ਆ ਜਾਂਦੀ ਹੈ, ਤੇ ਫਿਰ ਉਸਨੂੰ ਇਹ ਮਹਿਸੂਸ ਹੋਣ ਲੱਗ ਪੈਂਦਾ ਹੈ। ਪਹਿਲੀਆਂ ਪੰਕਤੀਆਂ ਸੰਤ ਜਗਨ ਜੀ ਇੱਕ ਵਾਰ ਫਿਰ ਉਚਾਰਨ ਕਰਿਓ। ਸਾਵਣ ਸਾਸੀ ਕਾਮਣੀ ਚਰਨ ਕਮਲ ਸਿਉ ਪਿਆਰ,
ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ ਦੇਖਿਆ ਰੰਗ ਕੁੜਾਵਿਆ ਦਿਸਣ ਸਪੇ ਸ਼ਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ ਹਰ ਬੋਡੀ ਐਂਡ ਹਰ ਸੋਲ ਆਰ ਡ੍ਰੈਂਚਡ ਇਨ ਦ ਡਾਈ ਆਫ ਟਰੁੱਥ ਉਸ ਸੱਚ ਦੀ ਡਾਈ ਦੇ ਵਿੱਚ ਉਸ ਸੱਚ ਦੇ ਰੰਗ ਦੇ ਵਿੱਚ ਜਿਵੇਂ ਕਿ ਲਲਾਰੀ ਜਿਹੜਾ ਹੈ ਜਿਹੜਾ ਕੱਪੜਿਆਂ ਨੂੰ ਰੰਗ ਚੜਾਉਂਦਾ ਹੈ ਜਦੋਂ ਮੱਟ ਦੇ ਅੰਦਰ ਕੱਪੜਾ ਪਾ ਦਿੰਦਾ ਹੈ ਤੇ ਉਸ ਨੂੰ ਉਸ ਰੰਗ ਦਾ ਚੜ ਜਾਂਦਾ ਹੈ ਤੇ ਫਿਰ ਉਸਦਾ ਸਰੂਪ ਬਦਲ ਜਾਂਦਾ ਹੈ ਇਸੇ ਤਰ੍ਹਾਂ ਉਸ ਪਿਤਾ ਪਰਮਾਤਮਾ ਦੇ ਹੁਕਮ ਦੇ ਵਿੱਚ ਆ ਕਰਕੇ ਉਸ ਨੂੰ ਮਹਿਸੂਸ ਕਰਕੇ ਉਸ ਜੀਵ ਰੂਪ ਇਸਤਰੀ ਦਾ ਜਿਹੜਾ ਮਨ ਵੀ ਤੇ ਉਸਦੀ ਜਿਹੜੀ ਆਤਮਾ ਵੀ ਹੈ ਉਹ ਪਿਤਾ ਪਰਮਾਤਮਾ ਦੇ ਰੰਗ ਦੇ ਵਿੱਚ ਉਹ ਰੰਗੀ ਜਾਂਦੀ ਹੈ ਹਰ ਬੋਡੀ ਐਂਡ ਹਰ ਸੋਲ ਆਰ ਡ੍ਰੈਂਚਡ ਇਨ ਦ ਡਾਈ ਆਫ ਟਰੁੱਥ ਐਂਡ ਸੋਲੇਸ ਦ ਡਿਵਾਈਨ ਨੇਮ ਇਜ਼ ਹਰ ਸਪਾਊਟ ਤੇ ਜਿਹੜਾ ਪਰਮਾਤਮਾ ਦਾ ਦ ਟਰੂ ਨੇਮ ਦ ਸ਼ਬਦ ਦ ਗੁਰਬਾਣੀ ਸਰੂਪ ਉਹ ਜਦੋਂ ਫਿਰ ਮਹਿਸੂਸ ਹੋ ਜਾਂਦਾ ਹੈ ਇਟ ਬਿਕਮਸ ਲਾਈਕ ਅ ਸਪਾਊਟ ਫੋਰ ਯੂ ਤੇ ਤੁਸੀਂ ਕਦੇ ਵੀ ਜਿਹੜਾ ਉਹ ਡੋਲਦੇ ਨਹੀਂ ਤੇ ਤੁਹਾਨੂੰ ਪਰਮਾਤਮਾ ਹੱਥ ਦੇ ਕਰਕੇ ਆਪਣੀ ਸਪੋਰਟ ਦੇ ਕਰਕੇ ਹਰ ਮੈਦਾਨ ਫਤਿਹ ਕਰਦਾ ਹੈ ਹਰ ਮੈਦਾਨ ਦੇ ਅੰਦਰ ਚੜ੍ਹਦੀ ਕਲਾ ਦਾ ਜਿਹੜਾ ਹੈ ਉਹ ਜੀਵਨ ਬਤੀਤ ਕਰਨ ਵਾਸਤੇ ਹੌਸਲਾ ਦਿੰਦਾ ਹੈ ਜਿਵੇਂ ਸੰਗਤ ਜੀ ਕਿਸੇ ਪਾਸੇ ਚੱਲਣਾ ਹੋਵੇ ਤੇ ਕਿਸੇ ਨਾ ਕਿਸੇ ਸਹਾਰੇ ਦੀ ਲੋੜ ਪੈਂਦੀ ਹੈ ਗੁਰਦੁਆਰਾ ਸਾਹਿਬ ਚੱਲ ਕੇ ਆਏ ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਪੈਰਾਂ ਦੇ ਅੰਦਰ ਤਾਕਤ ਬਖਸ਼ਿਸ਼ ਕੀਤੀ ਹੈ ਤੇ ਚੱਲ ਕੇ ਆਏ ਹਾਂ ਅੱਖਾਂ ਰਸਤਾ ਵੇਖਦੀਆਂ ਨੇ ਗੱਡੀ ਸਾਧਨ ਅਸੀਂ ਯੂਜ਼ ਕਰਦੇ ਹਾਂ ਕੋਈ ਬੱਸ ਦੇ ਰਾਹੀਂ ਆਦਿਕ ਤੇ ਆਪਣਾ ਪੈਂਡਾ ਤੈਅ ਕਰਕੇ ਇੱਥੇ ਤੱਕ ਪਹੁੰਚੇ ਹਾਂ ਕਿਸੇ ਨਾ ਕਿਸੇ ਸਹਾਇਤਾ ਦੇ ਨਾਲ ਇਸੇ ਹੀ ਤਰ੍ਹਾਂ ਇਸ ਆਤਮਾ ਨੂੰ ਇਸ ਜਗਤ ਦੇ ਵਿੱਚ ਵਿਚਰਨ ਵਾਸਤੇ ਸਹਾਇਤਾ ਦੀ ਸਹਾਰੇ ਦੀ ਲੋੜ ਹੈ ਤੇ ਹਮੇਸ਼ਾ ਸਹਾਰਾ ਲੱਭਣ ਵਾਸਤੇ ਦੁਨਿਆਵੀ ਰੰਗਾਂ ਢੰਗਾਂ ਨੂੰ ਮਾਣਦਿਆਂ ਹੋਇਆਂ ਦੁਨਿਆਵੀ ਜਿਹੜੀਆਂ ਖੁਸ਼ੀਆਂ ਨੂੰ ਇਕੱਤਰ ਕਰਕੇ ਅਸੀਂ ਸਹਾਰਾ ਬਣਾਉਣ ਦਾ ਸੰਗਤ ਜੀ ਯਤਨ ਕਰਦੇ ਹਾਂ ਪਰ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਇਸ ਧਰਤੀ ਤੇ ਮਿਲੀਆਂ ਹੋਈਆਂ ਵਸਤਾਂ ਜਿਹੜੀਆਂ ਹਨ ਉਹ ਤੇਰੇ ਸਰੀਰ ਦੇ ਨਾਲ ਹੀ ਵਾਵਸਥਾ ਨੇ ਆਪ ਜੀ ਨੂੰ ਥੋੜਾ ਜਿਹਾ ਧਿਆਨ ਵਿਸ਼ੇ ਤੋਂ ਲਾਂਭੇ ਕਰਕੇ ਦੱਸਣ ਦਾ ਯਤਨ ਕਰਾਂ ਇਹ ਹਿਊਮਨ ਬੋਡੀ ਇਹ ਸਰੀਰ ਸੰਗਤ ਜੀ ਸਾਨੂੰ ਇਸ ਦੁਨੀਆਂ ਤੇ ਮਿਲਦਾ ਹੈ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਹੁਕਮ ਦੇ ਅਨੁਸਾਰ ਜੀਵ ਇਸ ਧਰਤੀ ਤੇ ਪੈਦਾ ਹੋਣ ਵਾਸਤੇ ਮਾਤਾ ਦੇ ਗਰਭ ਧਾਰਨ ਕਰਦਾ ਹੈ ਤੇ ਇਹ ਸਰੀਰ ਦੀ ਬਣਾਵਟ ਇਸ ਧਰਤੀ ਤੇ ਆ ਕੇ ਮਿਲਦੀ ਹੈ ਤੇ ਆਤਮਾ ਰੂਪੀ ਅੰਸ਼ ਉਹ ਪਰਮਾਤਮਾ ਆਪ ਭੇਜਦਾ ਹੈ ਤੇ ਇਸ ਸਰੀਰ ਨੂੰ ਢਕਣ ਵਾਸਤੇ ਕੱਪੜੇ ਆਦਿਕ ਦੁਨਿਆਵੀ ਗਿਆਨ ਗਰਮੀ ਸਰਦੀ ਤੋਂ ਬਚਾਅ ਵਾਸਤੇ ਸੁੱਖ ਸਾਧਨ ਚੱਲਣ ਫਿਰਨ ਵਾਸਤੇ ਹਰ ਇੱਕ ਵਸਤੂ ਸਾਨੂੰ ਇਸ ਧਰਤੀ ਤੋਂ ਮਿਲੀ ਹੈ ਇਸ ਧਰਤੀ ਤੇ ਆ ਕੇ ਅਸੀਂ ਪ੍ਰਾਪਤ ਕੀਤੀ ਹੈ ਤੇ ਇਹ ਅਟਲ ਸੱਚਾਈ ਹੈ ਜੋ ਵੀ ਇਸ ਧਰਤੀ ਤੋਂ ਪ੍ਰਾਪਤ ਕੀਤਾ ਹੈ ਉਹ ਅੰਤ ਨੂੰ ਇਸੇ ਧਰਤੀ ਤੇ ਛੱਡਣਾ ਪਵੇਗਾ ਕੁਝ ਵੀ ਜਿਹੜਾ ਹੈ ਉਹ ਸਾਡੇ ਨਾਲ ਨਹੀਂ ਜਾਣਾ ਸਰੀਰ ਇਸ ਧਰਤੀ ਤੋਂ ਮਿਲਿਆ ਹੈ ਸਰੀਰ ਦੀ ਭੁੱਖ ਦੀ ਪੂਰਤੀ ਵਾਸਤੇ ਪਰਮਾਤਮਾ ਨੇ ਪਦਾਰਥ ਦਿੱਤੇ ਨੇ ਲੰਗਰ ਪ੍ਰਸ਼ਾਦਾ ਛਕਦੇ ਹਾਂ ਸਰੀਰ ਨੂੰ ਚੱਲਣ ਵਾਸਤੇ ਤਾਕਤ ਦੀ ਲੋੜ ਹੈ ਤੇ ਸਰੀਰ ਦੀ ਪੂਰਤੀ ਵਾਸਤੇ ਪਦਾਰਥ ਨੇ ਪਰ ਇੱਕ ਚੀਜ਼ ਅਸੀਂ ਭੁੱਲ ਜਾਂਦੇ ਹਾਂ ਕਿ ਜਿਹੜਾ ਆਤਮਾ ਰੂਪੀ ਅੰਸ਼ ਪਰਮਾਤਮਾ ਨੇ ਭੇਜਿਆ ਹੈ ਉਹਦੇ ਵਾਹਿਗੁਰੂ ਨਿਰੰਕਾਰ ਨੇ ਆਪ ਘੱਲਿਆ ਹੈ ਤੇ ਫਿਰ ਉਹਦੀ ਪੂਰਤੀ ਉਹਦੀ ਤ੍ਰਿਪਤੀ ਵਾਸਤੇ ਕੀ ਕਰਾਂਗੇ ਸਰੀਰ ਇਸ ਧਰਤੀ ਤੇ ਮਿਲਿਆ ਹੈ ਸਰੀਰ ਵਾਸਤੇ ਸੁੱਖ ਸਾਧਨ ਇਕੱਤਰ ਕਰ ਲਏ ਕੱਪੜੇ ਆਦਿ ਇਕੱਤਰ ਕਰ ਲਏ ਘਰ ਬਾਰ ਬਣਾ ਲਏ ਗਰਮੀ ਸਰਦੀ ਤੋਂ ਬਚਾ ਦੇ ਯਤਨ ਕਰ ਲਏ ਪਰ ਉਹ ਆਤਮਾ ਦੀ ਪੂਰਤੀ ਪਰਮਾਤਮਾ ਸੱਚੇ ਪਾਤਸ਼ਾਹ ਨੇ ਕਰਨ ਵਾਸਤੇ ਅਕਾਲ ਪੁਰਖ ਦੀ ਧੋਤੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਸ ਨੂੰ ਅਸੀਂ ਸੀਸ ਨਿਵਾਉਂਦੇ ਹਾਂ
ਜੈਸੀ ਮੈਂ ਆਵੇ ਖਸਮ ਕੀ ਬਾਣੀ ਪੈਸਰਾ ਕਰੀ ਗਿਆਨ ਵੇ ਲਾਲੋ। ਉਹ ਸਤਿਗੁਰ ਸੱਚੇ ਪਾਤਸ਼ਾਹ ਨੇ ਹੁਕਮ ਕਰਕੇ ਦੱਸ ਦਿੱਤਾ ਹੈ ਕਿ ਭਾਈ ਇਹ ਜੋ ਸ਼ਬਦ ਰੂਪ ਗੁਰਬਾਣੀ ਹੈ ਉਹ ਇਸ ਧਰਤੀ ਦੀ ਨਹੀਂ, ਉਸ ਅਕਾਲ ਪੁਰਖ ਵੱਲੋਂ ਭੇਜੀ ਹੋਈ ਹੈ। ਜਿਵੇਂ ਸਰੀਰ ਇਸ ਧਰਤੀ ਤੇ ਭੇਜ ਕੇ ਸਰੀਰ ਦੀ ਪੂਰਤੀ ਦੇ ਸਾਧਨ ਸਤਿਗੁਰ ਨੇ ਦਿੱਤੇ ਨੇ, ਉਸ ਆਤਮਾ ਨੂੰ ਜੇਕਰ ਇਸ ਸਰੀਰ ਚ ਭੇਜਿਆ ਤੇ ਉਸ ਆਤਮਾ ਦੀ ਪੂਰਤੀ ਵਾਸਤੇ ਵੀ ਮੇਰੇ ਸਤਿਗੁਰ ਨੇ ਸ਼ਬਦ ਰੂਪ ਗੁਰਬਾਣੀ ਸਾਨੂੰ ਦੇ ਦਿੱਤੀ ਹੈ। ਪਰ ਆਪਣੇ ਸੁਖ ਸਾਧਨਾ ਦੇ ਵਿੱਚ ਕਈ ਵਾਰ ਉਲਝ ਕਰਕੇ ਸੰਗਤ ਜੀ ਅਸੀਂ ਗੁਰਬਾਣੀ ਤੋਂ ਪਰੇ ਉਸ ਆਤਮਾ ਦੀ ਤ੍ਰਿਪਤੀ ਜਿਹੜੀ ਹੈ ਉਹ ਸੁਖ ਸਾਧਨਾ ਨਾਲ ਕਰਨੀ ਚਾਹੁੰਦੇ ਹਾਂ ਕਿ ਧਨ ਮਾਲ ਇਕੱਤਰ ਹੋ ਗਿਆ, ਘਰ ਬਾਰ ਬਣਾ ਲਏ, ਵਿਦਿਆ ਹਾਸਲ ਕਰ ਲਈ। ਪੜ੍ਹਨਾ ਵੀ ਜ਼ਰੂਰੀ ਹੈ, ਸੁੱਖ ਸਾਧਨ ਵੀ ਜ਼ਰੂਰੀ ਹਨ, ਪਰ ਉਸ ਆਤਮਾ ਦੀ ਪੂਰਤੀ, ਉਸ ਆਤਮਾ ਦੀ ਭੁੱਖ ਇਹਨਾਂ ਸਾਧਨਾਂ ਦੇ ਨਾਲ ਨਹੀਂ ਮਿਟਣੀ, ਉਹ ਗੁਰੂ ਕੇ ਸ਼ਬਦ ਦੇ ਨਾਲ ਹੀ ਮਿਟਣੀ ਹੈ। ਤੇ ਸਤਿਗੁਰ ਇੱਥੇ ਵੀ ਇਹ ਸਮਝਾਉਣਾ ਕਰ ਰਹੇ ਹਨ ਕਿ ਜਦੋਂ ਇਹ ਗੱਲ ਸਮਝ ਦੇ ਵਿੱਚ ਆ ਗਈ ਤਾਂ ਫਿਰ ਉਸ ਪਰਮਾਤਮਾ ਦੀ ਸ਼ਬਦ ਰੂਪ ਗੁਰਬਾਣੀ ਦੇ ਰੰਗ ਦੇ ਵਿੱਚ ਇਹ ਮਨ ਵੀ ਤੇ ਇਹ ਤਨ ਵੀ ਉਹ ਰੰਗਿਆ ਜਾਂਦਾ ਹੈ। ਤੇ ਫਿਰ ਜਿਸ ਨੂੰ ਉਹਦਾ ਰੰਗ ਚੜ੍ਹ ਜਾਂਦਾ ਹੈ ਫਿਰ ਉਸ ਨੂੰ ਦੁਨੀਆਂ ਦੇ ਦੂਜੇ ਰੰਗ ਜਿਹੜੇ ਹਨ ਉਹ ਬੋਹ ਨਹੀਂ ਸਕਦੇ ਹਨ। ਵਣ ਤ੍ਰਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ ਹਰ ਮਿਲਣੇ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ। ਤੇ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਉਸ ਪਿਤਾ ਪਰਮਾਤਮਾ ਦੇ ਨਾਲ ਜਦੋਂ ਫਿਰ ਇਹ ਆਤਮਾ ਦਾ ਰੰਗ ਚੜ੍ਹ ਜਾਂਦਾ ਹੈ ਉਹਦੇ ਸ਼ਬਦ ਨੂੰ ਸਮਝਣ ਲੱਗ ਪੈਂਦੀ ਹੈ ਤੇ ਫਿਰ ਉਸ ਅਕਾਲ ਪੁਰਖ ਨਿਰੰਕਾਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਜਿਹੜੇ ਵਣ ਨੇ, ਜਿਹੜੇ ਦੂਸਰੇ ਪੌਦੇ ਨੇ, ਜਿਹੜੇ ਪੇੜ ਨੇ, ਭਾਵੇਂ ਉਹ ਬਾਹਰੀ ਰੂਪ ਦੇ ਵਿੱਚ ਨੇ ਤੇ ਭਾਵੇਂ ਸਾਡੇ ਮਨ ਦੇ ਰੂਪ ਦੇ ਵਿੱਚ ਜਿਹੜਾ ਸੋਕਾ ਪਿਆ ਹੋਇਆ ਹੈ ਉਹ ਪ੍ਰਭੂ ਦੇ ਹੁਕਮ ਦੇ ਅਨੁਸਾਰ ਫਿਰ ਖਿੜਾਓ ਦੇ ਵਿੱਚ ਆ ਜਾਂਦਾ ਹੈ ਤੇ ਉਸ ਪਿਤਾ ਪਰਮਾਤਮਾ ਦੀ ਅੰਮ੍ਰਿਤ ਬੂੰਦ ਜਿਹੜੀ ਸ਼ਬਦ ਦੇ ਰੂਪ ਦੇ ਵਿੱਚ ਜਦੋਂ ਇਸ ਕਠੋਰ ਹਿਰਦੇ ਤੇ ਪੈਂਦੀ ਹੈ ਤੇ ਫਿਰ ਮਨ ਨੂੰ ਠੰਡਕ ਪੈਦਾ ਕਰ ਦਿੰਦੀ ਹੈ, ਮਨ ਨੂੰ ਸਹਾਰਾ ਦੇ ਦਿੰਦੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਕਿ ਉਸ ਵਾਹਿਗੁਰੂ ਉਸ ਨਿਰੰਕਾਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਤੋਂ ਬਗੈਰ, ਉਹਦੇ ਭਾਣੇ ਤੋਂ ਬਗੈਰ ਕਿਤੇ ਵੀ ਇਸ ਮਨ ਨੂੰ ਢਾਸਰਾ ਨਹੀਂ ਤੇ ਜਦੋਂ ਉਸਦੀ ਸ਼ਬਦ ਰੂਪ ਗੁਰਬਾਣੀ ਦੇ ਰੂਪ ਦੇ ਵਿੱਚ ਅੰਮ੍ਰਿਤ ਵਚਨ ਇਸ ਹਿਰਦੇ ਨੂੰ ਮਹਿਸੂਸ ਹੁੰਦੇ ਨੇ ਤੇ ਫਿਰ ਇਸ ਹਿਰਦੇ ਦੇ ਉੱਪਰ ਖਿੜਾਓ ਆ ਜਾਂਦਾ ਹੈ, ਹਰਿਆਲੀ ਆ ਜਾਂਦੀ ਹੈ। ਕਹਿੰਦੀ ਇਹ ਪੰਕਤੀਆਂ ਇੱਕ ਵਾਰ ਦੁਬਾਰਾ ਉਚਾਰਨ ਕਰਿਓ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ ਹਰ ਮਿਲਣੇ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ। ਤੇ ਉਸ ਪਿਤਾ ਪਰਮਾਤਮਾ ਦੇ ਮਿਲਣ ਵਾਸਤੇ ਫਿਰ ਇਹ ਮਨ ਵਿਆਕੁਲ ਹੋ ਜਾਂਦਾ ਹੈ, ਇਹ ਲੋਚਣ ਲੱਗ ਪੈਂਦਾ ਹੈ, ਭਾਵ ਮੰਗਣ ਲੱਗ ਪੈਂਦਾ ਹੈ। ਜਿਵੇਂ ਦੁਨਿਆਵੀ ਵਸਤਾਂ ਵਾਸਤੇ ਮਨ ਸੰਗਤ ਜੀ ਕਾਲਾ ਪੈਂਦਾ ਹੈ ਨਾ, ਕਿ ਉਸ ਵਾਹਿਗੁਰੂ ਨਿਰੰਕਾਰ ਦੇ ਸ਼ਬਦ ਦੀ ਵੀ ਜਦੋਂ ਫਿਰ ਭੁੱਖ ਲੱਗਦੀ ਹੈ ਫਿਰ ਮਨ ਕਰਦਾ ਹੈ ਕਿ ਗੁਰਦੁਆਰਾ ਸਾਹਿਬ ਜਾਇਆ ਜਾਵੇ, ਗੁਰਬਾਣੀ ਸੁਣੀਏ, ਕੀਰਤਨ ਸੁਣੀਏ, ਕਥਾ ਪ੍ਰਚਾਰ ਸੁਣੀਏ, ਜਿੱਥੋਂ ਵੀ ਉਸ ਮੇਰੇ ਵਾਹਿਗੁਰੂ ਨਿਰੰਕਾਰ ਦੀ ਸਿਫਤ ਦੀ ਕੋਈ ਗੱਲ ਕਰਨੀ ਪੈਂਦੀ ਹੈ ਮਨ ਆਪ ਕਾਲਾ ਪੈ ਜਾਂਦਾ ਹੈ ਕਿ ਉਸ ਪਾਸੇ ਵੱਲ ਚੱਲਿਆ ਜਾਵੇ। ਤੇ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਜਦੋਂ ਇਹ ਅਵਸਥਾ ਬਣ ਜਾਂਦੀ ਹੈ, ਉਸ ਨਿਰੰਕਾਰ ਦੇ ਇਸ ਪਸਾਰੇ ਨੂੰ ਸਮਝਣ ਦੀ ਯੋਗਤੀ ਆ ਜਾਂਦੀ ਹੈ, ਫਿਰ ਉਸ ਨਿਰੰਕਾਰ ਦੀ ਕਿਰਪਾ ਉਸਦੀ ਰਹਿਮਤ ਦੁਆਰਾ ਬਾਕੀ ਝੰਡਿਆਂ ਤੋਂ ਜਿਹੜਾ ਹੈ, ਬਾਕੀ ਧੰਦਿਆਂ ਤੋਂ, ਇਹ ਦੁਨਿਆਵੀ ਪੱਖਾਂ ਤੋਂ ਮਨ ਨੂੰ ਫਿਰ ਇਹ ਸਮਝ ਆ ਜਾਂਦੀ ਹੈ ਕਿ ਭਾਈ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜਾ ਸਹਾਰਾ ਕੋਈ ਨਹੀਂ। ਉਹ ਦਾ ਫੋਰੈਸਟ ਜਿੰਨੇ ਵੀ ਜੰਗਲ ਹਨ, ਦਾ ਫੋਰੈਸਟ ਦਾ ਗ੍ਰਾਸੀ ਜਿੰਨੇ ਵੀ ਗ੍ਰਾਸ ਹਨ, ਦ ਗਲੈਡਸ ਆਰ ਇਨ ਬਲੂਮ ਬਾਏ ਉਸ ਪਰਮਾਤਮਾ, ਉਸ ਨਿਰੰਕਾਰ, ਉਸ ਵਾਹਿਗੁਰੂ ਦੀ ਬਲੈਸਿੰਗ ਦੇ ਦੁਆਰਾ, ਉਸ ਪਰਮਾਤਮਾ ਦੀ ਕਿਰਪਾ ਦੇ ਦੁਆਰਾ ਫਿਰ ਸਾਰੇ ਪਾਸੇ ਜਿਹੜੀ ਹੈ ਹਰਿਆਲੀ ਛਾ ਜਾਂਦੀ ਹੈ। ਦ ਡਰੋਪ
ਆਫ ਗੋਡਸ ਨੈਕਟਰ ਲੁਕਸ ਵੈਰੀ ਪਲੈਜ਼ੈਂਟ। ਉਸ ਪਰਮਾਤਮਾ ਦੀ ਅੰਮ੍ਰਿਤ ਰੂਪੀ ਬੂੰਦ, ਸ਼ਬਦ ਦੀ ਰੂਪੀ ਬੂੰਦ ਜਿਹੜੀ ਹੈ ਉਹ ਫਿਰ ਬੜੀ ਸੁਹਾਵੀ ਲੱਗ ਪੈਂਦੀ ਹੈ। ਦ ਡ੍ਰੌਪ ਆਫ ਗੋਡਸ ਨੈਕਟਰ ਲੁਕਸ ਵੈਰੀ ਪਲੈਜ਼ੈਂਟ ਐਂਡ ਇਟ ਕੈਨ ਬੀ ਟੇਸਟਡ ਇਨ ਦ ਕੰਪਨੀ ਆਫ ਟਰੂ ਗੁਰੂ। ਜਿਹੜਾ ਸੱਚਾ ਗੁਰੂ ਹੈ ਉਸ ਪਰਮਾਤਮਾ ਵਾਹਿਗੁਰੂ ਨਿਰੰਕਾਰ ਦੇ ਨਾਲ ਜੋੜਨ ਵਾਲਾ, ਨਾ ਕਿ ਉਹਦੇ ਨਾਲ ਤੋੜਨ ਵਾਲਾ। ਫਿਰ ਜਦੋਂ ਉਹਦਾ ਸੰਗ ਕਰਾਂਗੇ, ਗੁਰੂ ਦੇ ਪਿਆਰਿਆਂ ਦਾ ਸੰਗ ਕਰਾਂਗੇ, ਫਿਰ ਤਾਂ ਹੀ ਇਹ ਸ਼ਬਦ ਰੂਪ ਜਿਹੜੀ ਹੈ ਉਹ ਬੂੰਦ, ਅੰਮ੍ਰਿਤ ਬੂੰਦ ਜਿਹੜੀ ਹਿਰਦੇ ਦੇ ਵਿੱਚ ਵਸੇਗੀ। ਪਰ ਮਾਫ਼ ਕਰਨਾ ਸੰਗਤ ਜੀ, ਕਈ ਵਾਰ ਗੁਰੂ ਦਾ ਆਸਰਾ ਲੈ ਕਰਕੇ, ਗੁਰੂ ਕੀ ਗੁਰਬਾਣੀ ਦਾ ਆਸਰਾ ਲੈ ਕਰਕੇ, ਗੁਰੂ ਕੇ ਸ਼ਬਦਾਂ ਦੇ ਅਰਥ ਆਪਣੇ ਮੁਤਾਬਕ ਕਰਕੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜਨ ਦੀ ਬਜਾਏ ਆਪਣੇ ਆਪ ਨੂੰ ਜਿਹੜਾ ਹੈ ਉਹ ਮਹਾਂਪੁਰਖ ਜਾਂ ਆਪਣੇ ਆਪ ਨੂੰ ਮੇਰੇ ਵਰਗੇ ਵਿਦਵਾਨ ਸਾਬਤ ਕਰਕੇ ਸੰਗਤ ਨੂੰ ਗੁਰੂ ਦੇ ਨਾਲੋਂ ਆਪਣੀ ਪੂਜਾ ਵੱਲ ਲਾਉਣ ਵਾਲਾ ਜਿਹੜਾ ਵੀ ਵਿਅਕਤੀ ਹੈ ਉਹ ਸੱਚਾ ਨਹੀਂ ਹੋ ਸਕਦਾ। ਇਹ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦਾ ਪ੍ਰਮਾਣ ਹੈ ਕਿ ਉਸ ਵਾਹਿਗੁਰੂ, ਉਸ ਨਿਰੰਕਾਰ ਦੀ ਕੀਰਤੀ ਕਰਨ ਵਾਲਾ ਕਦੇ ਵੀ ਇਹ ਗੱਲ ਨਹੀਂ ਕਹਿੰਦਾ ਕਿ ਮੈਨੂੰ ਬਹੁਤ ਪਤਾ ਹੈ ਜਾਂ ਮੇਰੇ ਕੋਲ ਬਹੁਤ ਗਿਆਨ ਹੈ ਜਾਂ ਜਿਹੜੀ ਸ਼ਬਦ ਦੀ ਸਮਝ ਮੈਨੂੰ ਆ ਗਈ ਉਹ ਕਿਸੇ ਨੂੰ ਨਹੀਂ ਆ ਸਕਦੀ ਸੰਗਤ ਜੀ, ਕਿਉਂਕਿ ਇਲਾਹੀ ਗੁਰਬਾਣੀ, ਇਲਾਹੀ ਸ਼ਬਦ ਉਸ ਪਰਮਾਤਮਾ ਦੀ ਦੇਣ ਹੈ। ਸਾਡੇ ਵਰਗੇ ਮਨੁੱਖਾਂ ਦੇ ਵੱਸ ਦੀ ਗੱਲ ਨਹੀਂ ਕਿ ਅਸੀਂ ਉਹਦਾ ਭੇਦ ਪਾ ਸਕੀਏ। ਅਸੀਂ ਤੇ ਕੇਵਲ ਉਹਦੇ ਦਰ ਦੇ ਘੂਕਰ ਬਣ ਕੇ ਉਹਦਾ ਸ਼ੁਕਰਾਨਾ ਕਰਦੇ ਹਾਂ, ਉਹਦਾ ਧੰਨਵਾਦ ਕਰਦੇ ਹਾਂ, ਉਹਦੀ ਬਾਣੀ ਨੂੰ ਗਾਉਂਦੇ ਹਾਂ, ਆਪਣਾ ਜੀਵਨ ਜਿਹੜਾ ਸਫਲਾ ਕਰ ਸਕਦੇ ਹਾਂ, ਤੇ ਸੰਗਤ ਨੂੰ ਇਹ ਬੇਨਤੀ ਕਰ ਸਕਦੇ ਹਾਂ ਕਿ ਭਾਈ ਉਸ ਪਿਤਾ ਪਰਮਾਤਮਾ ਜੀ ਦੀ ਬਾਣੀ ਨੂੰ ਸੁਣਨ ਦਾ ਯਤਨ ਕਰੋ, ਉਹਨੂੰ ਸਰਵਣ ਕਰਨ ਦਾ ਯਤਨ ਕਰੋ, ਤੇ ਉਹਦੇ ਨਾਲ ਆਪਣੇ ਮਨ ਦੀ ਤੁਲਨਾ ਕਰਕੇ ਵੇਖੋ ਕਿ ਹੇ ਪਰਮਾਤਮਾ, ਹੇ ਵਾਹਿਗੁਰੂ ਨਿਰੰਕਾਰ, ਕੀ ਅਸੀਂ ਤੇਰੇ ਹੁਕਮ ਤੇ ਚੱਲ ਰਹੇ ਹਾਂ ਜਾਂ ਕੀ ਤੇਰੇ ਦੱਸੇ ਹੋਏ ਮਾਰਗ ਦੇ ਉੱਪਰ ਅਸੀਂ ਚੱਲਣ ਦਾ ਯਤਨ ਕਰ ਰਹੇ ਹਾਂ। ਤਦ ਹੀ ਜਿਹੜਾ ਸਾਡਾ ਪਾਰ ਉਤਾਰਾ ਹੋਣਾ ਹੈ, ਤੇ ਸੱਚਾ ਗੁਰੂ ਜਿਹੜਾ ਉਹੀ ਹੁੰਦਾ ਹੈ ਜਿਹੜਾ ਉਸ ਪਰਮਾਤਮਾ, ਉਸ ਨਿਰੰਕਾਰ ਦੇ ਨਾਲ ਜੋੜੇ, ਨਾ ਕਿ ਆਪਣੇ ਆਪ ਦੀ ਪੂਜਾ ਦੇ ਵੱਲ ਆਪਣੇ ਆਪ ਦੇ ਵੱਲ ਜੋੜੇ। ਸੋ ਇਹ ਸ਼ਬਦ ਸੰਗਤ ਜੀ ਇਸ ਕਰਕੇ ਕਹਿਣਾ ਪੈ ਰਿਹਾ ਹੈ ਕਿਉਂਕਿ ਬਹੁਤਾਤ ਐਸੀ ਹੈ ਕਿ ਸਰੂਪ ਵੀ ਸਾਡੇ ਵਰਗਾ ਹੈ, ਦਸਤਾਰਾਂ ਵੀ ਸਜਾਈਆਂ ਨੇ, ਦਾੜੀ ਕੇਸ ਵੀ ਰੱਖੇ ਨੇ, ਕਕਾਰ ਵੀ ਪਹਿਨੇ ਨੇ, ਪਰ ਫਿਰ ਵੀ ਉਸ ਅਕਾਲ ਪੁਰਖ ਦੀ ਗੋਦ ਚ ਬਹਿ ਕੇ ਉਹਦੀ ਬਾਣੀ ਦਾ ਸਹਾਰਾ ਲੈ ਕੇ ਉਸੇ ਹੀ ਪਰਮਾਤਮਾ ਦੇ ਕਿੰਤੂ ਪਰੰਤੂ ਕਰਨ ਵਾਲਿਆਂ ਤੋਂ ਸਾਵਧਾਨ ਹੋਣਾ। ਇਹ ਵੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਜਿਹੜਾ ਹੈ ਇੱਕ ਜਾਗਤ ਜੋਤ ਦੀ ਪੂਜਾ ਕਰਨ ਵਾਸਤੇ ਉਸ ਨਿਰੰਕਾਰ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਜਿਹੜੇ ਸਾਡੇ ਕੋਲ ਮੌਜੂਦ ਹਨ ਉਹਨਾਂ ਦੇ ਨਾਲ ਜੁੜਨ ਵਾਸਤੇ ਕਿਹਾ ਹੈ, ਤੇ ਜਿਹੜੇ ਉਹਦੀ ਕੀਰਤੀ ਕਰਦੇ ਨੇ, ਭਾਵੇਂ ਕਥਾ ਵਾਚਕ ਨੇ, ਭਾਵੇਂ ਕੀਰਤਨੀਏ ਸਿੰਘ ਨੇ, ਭਾਵੇਂ ਜਿਹੜੇ ਵੀ ਗੁਰੂ ਦੇ ਪਿਆਰੇ ਹਨ, ਉਹਨਾਂ ਦਾ ਸਤਿਕਾਰ ਜ਼ਰੂਰ ਕਰੋ। ਬਿਲਕੁਲ ਕਰਨਾ ਵੀ ਬਣਦਾ ਹੈ ਕਿਉਂਕਿ ਉਹ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਗੁਣਗਾਨ ਕਰਦੇ ਹਨ, ਪਰ ਕੇਵਲ ਤੇ ਕੇਵਲ ਸਾਡਾ ਗੁਰੂ, ਸਾਡਾ ਪ੍ਰਮੁੱਖ ਤੇ ਸਾਡਾ ਸਹਾਇਕ ਇੱਕ ਹੈ, ਉਹ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਉਹਦੀ ਓਟ ਆਸਰਾ ਲੈ ਕੇ ਉਹਦੀ ਕੀਰਤੀ ਕਰਨ ਵਾਲੇ ਸਤਿਕਾਰਯੋਗ ਜ਼ਰੂਰ ਹੋ ਸਕਦੇ ਨੇ, ਪਰ ਪਰਮਾਤਮਾ ਅਕਾਲ ਪੁਰਖ ਨਿਰੰਕਾਰ ਤੋਂ ਵੱਡਾ ਅਸੀਂ ਕਿਸੇ ਨੂੰ ਜਿਹੜਾ ਹੈ ਉਹ ਨਹੀਂ ਕਹਿ ਸਕਦੇ, ਤੇ ਉਹ ਸੱਚਾ ਗੁਰੂ ਉਹੀ ਹੈ ਜਿਹੜਾ ਉਸ ਪਰਮਾਤਮਾ ਦੇ ਨਾਲ ਉਹ ਤੁਹਾਨੂੰ ਜੋੜੇ। ਜਿਵੇਂ ਇੱਕ ਅਧਿਆਪਕ ਇੱਕ ਟੀਚਰ ਸਕੂਲ ਦੇ ਅੰਦਰ ਸਿੱਖਿਆ ਦਿੰਦਾ ਹੈ ਤੇ ਅਸੀਂ ਉਹਦਾ ਅਦਬ ਤੇ ਸਤਿਕਾਰ ਕਰਦੇ ਹਾਂ, ਉਹ ਸਾਡਾ ਗੁਰੂ ਹੁੰਦਾ ਹੈ, ਪਰ ਉਹ ਸਾਨੂੰ ਗਿਆਨ ਦੇ ਕਰਕੇ ਦੁਨੀਆਂ ਦੇ ਵਿੱਚ ਵਿਚਰਨ ਦੀ ਜਾਚ ਸਿਖਾ ਦਿੰਦਾ ਹੈ। ਇਸੇ ਤਰ੍ਹਾਂ ਗੁਰੂ ਦੇ ਪਿਆਰੇ ਗੁਰੂ ਕੀ ਗੁਰਬਾਣੀ ਦਾ ਸ਼ਬਦ ਰੂਪੀ ਖਜ਼ਾਨਾ ਜਦੋਂ ਖੋਲ੍ਹ ਕੇ ਤੁਹਾਡੇ ਨਾਲ ਸਾਂਝਾ ਕਰਦੇ ਨੇ, ਸੋ ਦੇ ਕਨੈਕਟ ਯੂ ਦੈਟ ਆਲ ਮਾਈਟੀ ਲਾਰਡ, ਉਸ ਪਿਤਾ ਪਰਮਾਤਮਾ ਦੇ ਨਾਲ ਜੋੜਨ ਦਾ ਜਿਹੜਾ ਯਤਨ ਕਰਦਾ ਹੈ ਉਹੀ ਸੱਚਾ ਗੁਰੂ ਹੈ, ਤੇ ਆਪਣੀ ਪੂਜਾ ਕਰਾਉਣ ਵਾਲਾ ਕਦੇ ਸੱਚਾ ਗੁਰੂ ਜਿਹੜਾ ਉਹ ਨਹੀਂ ਕਹਾ ਸਕਦਾ। ਜਿਨੀ ਸਖੀਏ ਪ੍ਰਭ ਪਾਇਆ ਹਉ ਤਨ ਕੇ ਸਦ ਬਲਿਹਾਰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਕਿ ਜਿਨ੍ਹਾਂ ਨੇ ਉਸ ਪਿਤਾ ਪਰਮਾਤਮਾ ਨੂੰ ਪਾਲਿਆ, ਜਿਨ੍ਹਾਂ ਨੇ ਉਸਨੂੰ ਧਿਆ ਲਿਆ, ਜਿਨ੍ਹਾਂ ਨੇ ਉਸਨੂੰ ਜਪ ਲਿਆ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਆਪਣਾ ਆਪ ਨੂੰ ਉਹਨਾਂ ਦੇ ਉੱਪਰ ਵਾਰਨਾ ਕਰ ਦਿੰਦਾ ਹਾਂ।
I am sacrificed to those my friend who have already met him. ਜਿਹੜੇ ਉਸ ਪਿਤਾ ਪਰਮਾਤਮਾ ਦੇ, the holy saints, the ਗੁਰਮੁਖ ਪਿਆਰੇ, who do a seva simran, read gurbani, listen gurbani, and when you join with them, connect with them, so ਉਹ ਤੁਹਾਨੂੰ ਵੀ ਇਸੇ ਰਸਤੇ ਤੇ ਲੈ ਕੇ ਜਾਣਗੇ. They will take you as well, ਕਿਉਂਕਿ ਜਿਹੋ ਜਿਹੀ ਸੰਗਤ ਹੁੰਦੀ ਹੈ ਉਹੋ ਜਿਹਾ ਰੰਗਤ ਚੜ੍ਹ ਜਾਂਦੀ ਹੈ ਨਾ, ਤੇ ਜਿਹੜਾ ਗੁਰਦੁਆਰੇ ਜਾਣ ਵਾਲਾ ਹੋਵੇਗਾ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਵੇਗਾ. ਬਾਣੀ ਪੜ੍ਹਨ ਵਾਲਾ, ਬਾਣੀ ਸਰਵਣ ਕਰਨ ਵਾਲਾ, ਤੁਹਾਨੂੰ ਬਾਣੀ ਪੜ੍ਹਨ ਸਰਵਣ ਕਰਨ ਵਾਸਤੇ ਜਿਹੜਾ ਹੈ ਉਹ ਤੁਹਾਡੇ ਨਾਲ ਤੁਹਾਨੂੰ ਕਹੇਗਾ ਕਿ ਭਾਈ ਮੇਰੇ ਨਾਲ ਚੱਲੋ, ਤੇ ਜਿਹੜਾ ਉਸ ਰਸਤੇ ਤੋਂ ਉਲਟ ਚੱਲਣ ਵਾਲਾ ਹੋਵੇਗਾ ਉਹ ਤੁਹਾਨੂੰ ਦੂਜੇ ਪਾਸੇ ਵੱਲ ਲੈ ਕੇ ਜਾਵੇਗਾ. ਤੇ ਸਤਿਗੁਰੂ ਜੀ ਇੱਥੇ ਕਿਰਪਾ ਕਰ ਰਹੇ ਨੇ ਕਿ ਜਿਹੜੇ ਉਸ ਪਿਤਾ ਪਰਮਾਤਮਾ ਨਾਲ ਜੋੜਦੇ ਨੇ, ਜਿਹੜੇ ਉਸ ਵਾਹਿਗੁਰੂ ਨਿਰੰਕਾਰ ਦੇ ਨਾਲ ਸਾਂਝ ਪਾਉਂਦੇ ਨੇ, ਆਪ ਜਪਦੇ ਨੇ, ਤੇ ਤੁਹਾਨੂੰ ਜਪਣ ਵਾਸਤੇ ਕਹਿੰਦੇ ਨੇ ਕਿ ਆਓ ਭਾਈ ਉਸ ਅਕਾਲ ਪੁਰਖ ਦੇ ਚਰਨਾਂ 'ਚ ਚੱਲੀਏ, ਉਹਦੀ ਕੀਰਤੀ ਕਰਕੇ ਆਪਣਾ ਜੀਵਨ ਸਫਲ ਕਰੀਏ, ਉਹਨਾਂ ਤੋਂ ਮੈਂ ਕੁਰਬਾਨ ਜਾਂਦਾ ਹਾਂ, ਉਹ ਮੇਰੀਆਂ ਸਖੀਆਂ, ਉਹ ਮੇਰੀਆਂ ਸਹੇਲੀਆਂ, ਉਹ ਮੇਰੇ ਮਿੱਤਰ ਪਿਆਰੇ ਜਿਹੜੇ ਆਪ ਜੁੜੇ ਹੋਏ ਨੇ, ਜਿਨ੍ਹਾਂ ਨੇ ਉਸ ਪਿਤਾ ਪਰਮਾਤਮਾ ਦੇ ਦਰਸ਼ਨਾਂ ਦਾ ਸਵਾਦ ਚੱਖ ਲਿਆ ਹੈ, ਤੇ ਮੈਨੂੰ ਵੀ ਉਸ ਪਿਤਾ ਪਰਮਾਤਮਾ ਦੇ ਨਾਲ ਜੋੜਨ ਵਾਸਤੇ ਸਹਾਈ ਹੋ ਰਹੇ ਹਨ, ਉਹਨਾਂ ਤੋਂ ਮੈਂ ਕੁਰਬਾਨ ਜਾਂਦਾ ਹਾਂ. ਨਾਨਕ ਹਰਜੀ ਮਹਿਆ ਕਰ ਸ਼ਬਦ ਸਵਾਰਨ ਹਾਰੋ. ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਉਹ ਪਰਮਾਤਮਾ, ਉਹ ਵਾਹਿਗੁਰੂ ਨਿਰੰਕਾਰ ਜਦੋਂ ਮਾਇਆ ਕਰ ਦੇਵੇ, ਆਪਣੀ ਕਿਰਪਾ ਕਰ ਦੇਵੇ, ਤੇ ਫਿਰ ਆਪਣੇ ਸ਼ਬਦ ਰੂਪ ਗੁਰਬਾਣੀ ਜੋ ਸਾਡੇ ਕੋਲ ਸੰਗਤ ਜੀ ਮੌਜੂਦ ਹੈ, ਉਹਦੇ ਨਾਲ ਫਿਰ ਸਾਡਾ ਅੱਗਾ ਪਿੱਛਾ ਸਭ ਸਵਾਰ ਦਿੰਦਾ ਹੈ. ਲੋਕ ਸੁਖੀਏ ਪਰ ਲੋਕ ਸੁਹੇਲੇ ਇਸ ਜੀਵਨ ਦੇ ਅੰਦਰ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਖੁਸ਼ੀਆਂ, ਆਨੰਦ ਤੇ ਖੇੜੇ ਬਖਸ਼ਿਸ਼ ਕਰਦਾ ਹੈ, ਤੇ ਇਸ ਸਰੀਰ ਨੂੰ ਤਿਆਗ ਕਰਕੇ ਇਹ ਆਤਮਾ ਨੇ ਜਦੋਂ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਵਾਪਸ ਜਾਣਾ ਹੈ, ਤੇ ਫਿਰ ਉੱਥੇ ਉਸ ਅਕਾਲ ਪੁਰਖ ਨੇ ਇਸ ਗੱਲ ਦਾ ਨਿਰਣਾ ਕਰਨਾ ਹੈ ਕਿ ਭਾਈ ਤੈਨੂੰ ਪਰਮਾਤਮਾ ਦਾ ਨਾਮ ਜਪਣ ਵਾਸਤੇ, ਕੀਰਤੀ ਕਰਨ ਵਾਸਤੇ, ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿਣ ਵਾਸਤੇ ਭੇਜਿਆ ਸੀ, ਤੇ ਤੂੰ ਕੀ ਖੱਟ ਕਮਾ ਕੇ ਆਇਆ? ਤੇ ਫਿਰ ਜਦੋਂ ਉਸ ਪਰਮਾਤਮਾ ਦੇ ਚਰਨਾਂ 'ਚ ਵਾਪਸ ਜਾਏਗਾ, ਫਿਰ ਉਹ ਵਾਹਿਗੁਰੂ ਨਿਰੰਕਾਰ ਤੇਰੇ ਤੇ ਆਪ ਖੁਸ਼ੀਆਂ ਕਰੇਗਾ ਜਦੋਂ ਉਸਦੇ ਸ਼ਬਦ ਰੂਪ, ਉਸ ਮਾਇਆ ਦੇ ਨਾਲ, ਉਸ ਕਿਰਪਾ ਦੇ ਨਾਲ, ਉਸ ਦਿਆਲਤਾ ਦੇ ਨਾਲ ਗੁਰੂ ਦਾ ਸ਼ਬਦ ਜਿਹੜਾ ਹੈ ਉਹ ਤੈਨੂੰ ਮੁਕਤ ਕਰ ਦੇਵੇਗਾ ਇੱਥੇ ਵੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅੱਗੇ ਇਸ ਆਤਮਾ ਰੂਪੀ ਅੰਸ਼ ਨੂੰ ਪਰਮਾਤਮਾ ਦੇ ਹੁਕਮ ਅਨੁਸਾਰ ਜਾਣਾ ਪੈਣਾ ਹੈ, ਉੱਥੇ ਵੀ ਉਹ ਪਰਮਾਤਮਾ ਫਿਰ ਆਪਣੀ ਕਿਰਪਾ ਦਿਆਲਤਾ ਦੇ ਨਾਲ, ਆਪਣੇ ਸ਼ਬਦ ਰੂਪ ਖਜ਼ਾਨੇ ਦੇ ਨਾਲ ਜਿਹੜਾ ਹੈ ਉਹ ਤੇਰਾ ਪਾਰ ਉਤਾਰਾ ਉਹ ਕਰ ਦੇਵੇਗਾ. ਸਾਵਣ ਤੇਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰੋ. ਫਿਰ ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਇਹ ਸਾਉਣ ਦਾ ਮਹੀਨਾ ਉਹਨਾਂ ਸੁਹਾਗਣਾ ਵਾਸਤੇ, ਮਨ ਨੂੰ ਇਉਂ ਮਹਿਸੂਸ ਹੁੰਦਾ ਹੈ ਜਿਵੇਂ ਉਸ ਪਰਮਾਤਮਾ ਦੇ ਸ਼ਬਦ ਰੂਪ ਖਜ਼ਾਨੇ ਦੇ ਹੀਰੇ ਮੋਤੀਆਂ ਦਾ ਜੜਿਆ ਹੋਇਆ ਹਾਰ ਪਹਿਨਿਆ ਹੋਵੇ. ਜੇਕਰ ਦੁਨਿਆਵੀ ਗੱਲ ਆਪਾਂ ਸੰਗਤ ਜੀ ਸਾਂਝੀ ਕਰੀਏ, ਸਾਡੀਆਂ ਮਾਵਾਂ, ਭੈਣਾਂ, ਬੇਟੀਆਂ, ਬੀਬੀਆਂ ਨੂੰ ਹਾਰ ਸ਼ਿੰਗਾਰ ਦਾ ਕਾਫੀ ਸ਼ੌਂਕ ਹੁੰਦਾ ਹੈ, ਤੇ ਜਦੋਂ ਕਿਤੇ ਅਸੀਂ ਬਾਹਰ ਵਿਚਰਦੇ ਹਾਂ ਤੇ ਅਸੀਂ ਵੇਖਦੇ ਹਾਂ ਕਿ ਕਿਹਨੇ ਕਿਹੋ ਜਿਹੇ ਕੱਪੜੇ ਪਾਏ ਨੇ, ਕਿਹੋ ਜਿਹੇ ਗਹਿਣੇ ਗੱਟੇ ਪਾਏ ਨੇ, ਤੇ ਉਸ ਸਮੇਂ ਅਨੁਸਾਰ ਰਾਜੇ ਮਹਾਰਾਜੇ ਜਿਨ੍ਹਾਂ ਦੀ ਕਿ ਬਹੁਤ ਸੋਭਾ ਹੋਇਆ ਕਰਦੀ ਸੀ, ਜਿਨ੍ਹਾਂ ਨੂੰ ਕਿ ਬਹੁਤ ਇੱਜ਼ਤ ਮਾਣ ਦੇ ਨਾਲ ਦੇਖਿਆ ਜਾਂਦਾ ਸੀ, ਤੇ ਲੋਕ ਗੱਲਾਂ ਕਰਦੇ ਸਨ ਕਿ ਬੜੇ ਸੁੰਦਰ ਕੱਪੜੇ ਨੇ, ਬੜੇ ਸੁੰਦਰ ਗਹਿਣੇ ਪਾਏ ਹੋਏ ਨੇ. ਸੋ ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਬਾਹਰੀ ਸਰੂਪ ਦੀ ਗੱਲ ਨਹੀਂ, ਇੱਥੇ ਅੰਤਰ ਆਤਮਾ ਦੀ ਗੱਲ ਕਰਦਿਆਂ ਹੋਇਆ ਸਮਝਾ ਰਹੇ ਨੇ ਕਿ ਜਦੋਂ ਉਸ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਉਸ ਵਾਹਿਗੁਰੂ ਦੀ ਸ਼ਬਦ ਰੂਪ ਗੁਰਬਾਣੀ ਦੇ ਹੀਰੇ ਮੋਤੀਆਂ ਦਾ ਹਾਰ ਤੇਰੇ ਗਲ ਦੇ ਵਿੱਚ ਪੈ ਗਿਆ, ਤੇ ਫਿਰ ਮੰਨੋ ਕਿ ਇਹ ਸੌਣ ਦਾ ਮਹੀਨਾ ਵੀ ਤੇਰੇ ਵਾਸਤੇ ਆਨੰਦਮਈ, ਖੁਸ਼ੀਆਂ ਖੇੜਿਆਂ ਵਾਲਾ ਹੈ. ਕਿਉਂ? ਕਿਉਂਕਿ ਉਸ ਪਿਤਾ ਪਰਮਾਤਮਾ ਦੀ ਸ਼ਬਦ ਰੂਪ ਗੁਰਬਾਣੀ ਹੀਰੇ ਮੋਤੀਆਂ ਦੀ ਤਰ੍ਹਾਂ
ਤੇਰੇ ਨਾਲ ਲੱਗੀ ਹੋਈ ਤੇਰੇ ਗਲ ਦਾ ਹਾਰ ਬਣ ਕੇ ਤੇਰੇ ਅੰਗ ਸੰਗ ਉਹ ਸਹਾਈ ਹੋ ਰਹੀ ਹੈ। ਤੇ ਇਸੇ ਤਰ੍ਹਾਂ ਜਿਹੜੀਆਂ ਜੀਵ ਰੂਪ ਇਸਤਰੀਆਂ ਹਨ ਉਹਨਾਂ ਨੂੰ ਫਿਰ ਆਨੰਦ ਮਹਿਸੂਸ ਹੁੰਦਾ ਹੈ ਇਸ ਜੀਵਨ ਦੇ ਅੰਦਰ ਉਸ ਪਿਤਾ ਪਰਮਾਤਮਾ ਦੇ ਸ਼ਬਦ ਰੂਪੀ ਹਾਰ ਜਿਹੜਾ ਹੈ ਉਹਨਾਂ ਦੇ ਗਲੇ ਦੇ ਵਿੱਚ ਜਿਹੜਾ ਹੈ ਉਹ ਪੈ ਜਾਂਦਾ ਹੈ। ਭਾਵੇਂ ਇਸ ਆਤਮਾ ਨੂੰ ਮਨ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਤਿਗੁਰ ਮੇਰੇ ਸੰਗ ਹੈ, ਸਤਿਗੁਰ ਮੇਰੇ ਨਾਲ ਹੈ, ਆਪਣੇ ਸੇਵਕ ਦੀ ਆਪ ਸਤਿਗੁਰ ਸੱਚੇ ਪਾਤਸ਼ਾਹ ਫਿਰ ਕਿਰਤ ਪਾਲਣਾ ਕਰਦਾ ਹੈ। ਤੇ ਇਸ ਸਾਉਣ ਦੇ ਮਹੀਨੇ ਦੇ ਅੰਦਰ ਦ ਮੰਥ ਆਫ ਸਾਵਨ ਬਿਕਮ ਪਲੈਜੈਂਟ ਐਂਡ ਜੋਇਫੁਲ ਫੋਰ ਦੋਜ਼ ਜਿਹੜੇ ਉਸ ਪਿਤਾ ਪਰਮਾਤਮਾ ਦੇ ਸ਼ਬਦ ਰੂਪੀ ਹਾਰ ਨੂੰ ਦ ਗੁਰਬਾਣੀ ਰੂਪੀ ਪਰਲਸ ਐਂਡ ਡਾਇਮੰਡਸ ਉਹਨਾਂ ਨੂੰ ਜਿਹੜੇ ਇਕੱਠੇ ਕਰਕੇ ਆਪਣੇ ਗਲ ਦਾ ਹਾਰ ਬਣਾ ਲੈਂਦੇ ਨੇ, ਭਾਵ ਗੁਰੂ ਕੀ ਗੁਰਬਾਣੀ ਨੂੰ ਆਪਣੇ ਹਿਰਦੇ ਦੇ ਨਾਲ ਆਪਣੇ ਮਨ ਦੇ ਨਾਲ ਲਾ ਲੈਂਦੇ ਨੇ, ਉਹਨਾਂ ਦੇ ਵਾਸਤੇ ਇਹ ਮਹੀਨਾ ਸਾਵਣ ਦਾ ਮਹੀਨਾ ਵੀ ਖੁਸ਼ੀਆਂ ਅਤੇ ਖੇੜਿਆਂ ਵਾਲਾ ਜਿਹੜਾ ਹੈ ਉਹ ਬਣ ਜਾਂਦਾ ਹੈ। ਨਾਨਕ ਹਰ ਜੀ ਮਾਇਆ ਕਰ ਸਬਦ ਸਵਾਰਨ ਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਸ ਸਾਉਣ ਦੇ ਮਹੀਨੇ ਦੇ ਅੰਦਰ ਕੇਵਲ ਤੇ ਕੇਵਲ ਜਿਹੜੇ ਆਪਾਂ ਸਰਲ ਅਤੇ ਅਖਰੀ ਅਰਥਾਂ ਦੇ ਰਾਹੀਂ ਸਤਿਗੁਰੂ ਜੀ ਦੀ ਗੁਰਬਾਣੀ ਨੂੰ ਸਮਝਣ ਦਾ ਯਤਨ ਕੀਤਾ ਹੈ, ਮੇਰੇ ਸਤਿਗੁਰ ਦੇ ਸ਼ਬਦ ਦੀ ਸੋਝੀ ਸਾਨੂੰ ਆ ਜਾਵੇ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੀਆਂ ਅਸੀਂ ਖੁਸ਼ੀਆਂ ਸੰਗਤ ਜੀ ਪ੍ਰਾਪਤ ਕਰ ਸਕੀਏ। ਤੇ ਇਸ ਦੇ ਨਾਲ ਹੀ ਮੈਂ ਆਗਿਆ ਚਾਹਾਂਗਾ, ਦੋ ਕੁ ਮਿੰਟ ਸਕੱਤਰ ਸਾਹਿਬ ਹੋਰ ਲਵਾਂਗਾ ਕਿ ਅੱਜ ਦਾ ਦਿਹਾੜਾ ਕੌਮ ਦੇ ਉਸ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਦਾ ਵੀ ਦਿਹਾੜਾ ਹੈ। ਸੋ ਜਿਸ ਸਮੇਂ ਸੰਗਤ ਜੀ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪਾਇਆ ਪੂਰਨਿਆਂ ਵੱਲ ਵੇਖਦੇ ਹਾਂ, ਤੇ ਆਪ ਸੰਗਤ ਦੇ ਨਾਲ ਜ਼ਰੂਰ ਅੱਜ ਇਹ ਵਚਨ ਮੈਂ ਸਾਂਝਾ ਕਰਨਾ ਚਾਹਾਂਗਾ। ਇਤਿਹਾਸ ਸੁਣਾ ਦੇਣਾ, ਇਤਿਹਾਸ ਸਰਵਣ ਕਰ ਲੈਣਾ ਬਹੁਤ ਹੀ ਸੁੱਖ ਹੈ, ਪਰ ਜਦੋਂ ਉਸ ਇਤਿਹਾਸ ਨੂੰ ਆਪਣੇ ਮਨ ਹਿਰਦੇ ਦੇ ਨਾਲ ਤੋਲ ਕੇ ਆਪਣੇ ਆਪ ਦੇ ਉੱਪਰ ਢੁਕਾ ਕੇ ਵੇਖੀਦਾ ਹੈ ਤੇ ਫਿਰ ਪਤਾ ਲੱਗਦਾ ਹੈ ਕਿ ਕਿੰਨੇ ਕੁ ਉਸ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਏ ਪੂਰਨਿਆਂ ਤੇ ਅਸੀਂ ਚੱਲਣ ਵਾਲੇ ਹਾਂ। ਤੇ ਅੱਜ ਵੀ ਦਾਸ ਨੂੰ ਇਹ ਗੱਲ ਜ਼ਰੂਰ ਮਹਿਸੂਸ ਹੋਈ ਕਿ ਜੇਕਰ ਉਹ ਗੁਰੂ ਕੇ ਪਿਆਰੇ ਸਿੱਖ ਜਿਨ੍ਹਾਂ ਨੇ ਕੁਰਬਾਨੀਆਂ ਕਰ ਦਿੱਤੀਆਂ, ਆਪਣੀਆਂ ਖੋਪਰੀਆਂ ਉਤਰਵਾ ਦਿੱਤੀਆਂ, ਪਰ ਗੁਰੂ ਕਾ ਸਿਧਾਂਤ ਨਹੀਂ ਛੱਡਿਆ, ਗੁਰੂ ਕੀ ਸਿੱਖੀ ਨਹੀਂ ਛੱਡੀ, ਤੇ ਸੰਗਤ ਜੀ ਮੇਰੇ ਵੀਰ ਬੈਠੇ ਨੇ ਜਦੋਂ ਸ਼ੀਸ਼ੇ 'ਚ ਵੇਖ ਕੇ ਅਸੀਂ ਪੱਗ ਬੰਨਦੇ ਹਾਂ ਨਾ, ਦਸਤਾਰ ਸਜਾਉਂਦੇ ਹਾਂ, ਤੇ ਇਹ ਮਹਿਸੂਸ ਕਰਿਆ ਕਰੋ ਕਿ ਇਹ ਦਸਤਾਰ ਉਹਨਾਂ ਦੀਆਂ ਲੱਥੀਆਂ ਹੋਈਆਂ ਖੋਪੜੀਆਂ ਦੇ ਹਾਰ ਨੇ ਜਿਹੜੇ ਅੱਜ ਸਾਡੇ ਸਿਰ ਦਾ ਸ਼ਿੰਗਾਰ ਬਣੇ ਨੇ। ਜੇਕਰ ਕਿਤੇ ਉਹ ਵੀ ਸਾਡੇ ਵਾਂਗ ਦੁਨਿਆਵੀ ਧੰਦਿਆਂ ਦੇ ਵੱਸ ਹੋ ਕਰਕੇ ਮਨਮੁੱਖ ਹੋ ਕਰਕੇ ਕੁਰਬਾਨੀਆਂ ਨਾ ਕਰਦੇ ਤੇ ਅੱਜ ਸਾਡੇ ਸਿਰਾਂ ਦੇ ਉੱਪਰ ਇਹ ਦਸਤਾਰਾਂ ਜਿਹੜੀਆਂ ਉਹ ਨਾ ਸੋਭਦੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨਾ, ਉਹਨਾਂ ਸ਼ੂਰਵੀਰਾਂ ਨੂੰ ਯਾਦ ਕਰਨਾ, ਉਹ ਵੀ ਸੰਗਤ ਜੀ ਸਾਡਾ ਫਰਜ਼ ਬਣ ਜਾਂਦਾ ਹੈ। ਤੇ ਇੱਕੋ ਬਚਨ ਕਹਿ ਕੇ ਤੁਹਾਡੇ ਤੋਂ ਖਿਮਾ ਲੈ ਲਵਾਂ ਕਿ ਸ਼ਹਾਦਤ ਦਾ ਕਾਰਨ ਕੀ, ਕਿਉਂ ਸ਼ਹਾਦਤ ਹੋਈ। ਅੱਜ ਦੇ ਮੌਜੂਦਾ ਸਮੇਂ ਦੇ ਅੰਦਰ ਦੁਨਿਆਵੀ ਗਿਆਨ ਨੂੰ ਮੁੱਖ ਰੱਖ ਕਰਕੇ ਗੁਰੂ ਕੇ ਲੰਗਰਾਂ ਦੇ ਉੱਪਰ ਗੁਰੂ ਸਾਹਿਬ ਜੀ ਦੇ ਹਰ ਉਸ ਸ਼ਰਧਾ ਰੂਪ ਸੰਗਤਾਂ ਵੱਲੋਂ ਮਨਾਏ ਜਾਣ ਵਾਲੇ ਕਾਰਜਾਂ ਦੇ ਉੱਪਰ ਟੀਕਾ ਟਿੱਪਣੀ ਕਰਕੇ ਸੰਗਤ ਜੀ ਮਨਾਂ 'ਚ ਭੁਲੇਖਾ ਪੈਦਾ ਕੀਤਾ ਜਾ ਰਿਹਾ ਹੈ। ਪਰ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਜਦੋਂ ਪੜ੍ਹਦੇ ਹਾਂ ਤੇ ਸ਼ਹੀਦੀ ਕਿਉਂ ਹੋਈ, ਕਿਉਂਕਿ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨੂੰ ਜਿਨ੍ਹਾਂ ਦਾ ਸਰਕਾਰਾਂ ਨੇ ਸਿਰਾਂ ਦੇ ਮੁੱਲ ਪਾਏ ਸੀ, ਭੁੱਖੇ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰਦਾ ਹੈ, ਘਰ ਦੇ ਅੰਦਰ ਲੋਹ ਤਪਦੀ ਹੈ, ਕੋਈ ਵੀ ਆਵੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਾਂ ਲੈ ਕੇ ਪ੍ਰਸ਼ਾਦਾ ਛਕਾ ਦਿੰਦਾ ਹੈ, ਲੰਗਰ ਛਕਾ ਦਿੰਦਾ ਹੈ, ਤੇ ਜੰਗਲ ਦੇ ਵਿੱਚ ਜਾ ਕਰਕੇ ਉਹਨਾਂ ਭੁੱਖੇ ਸਿੰਘਾਂ ਵਾਸਤੇ ਪ੍ਰਸ਼ਾਦੇ ਦੀ ਸੇਵਾ ਕਰਦਾ ਹੈ। ਜਿੱਥੇ ਭਾਈ ਤਾਰੂ ਦੇ ਉੱਥੇ ਉਹਨਾਂ ਦੀ ਸਤਿਕਾਰ ਦੋ ਭੈਣ ਜੀ ਬੇਬੇ ਤਾਰੋ ਜੀ ਤੇ ਪੂਰਾ ਪਰਿਵਾਰ ਗੁਰੂ ਕੀ ਸਿੱਖੀ ਨੂੰ ਧਾਰਨ ਕਰਕੇ ਲੰਗਰਾਂ ਦੀ ਸੇਵਾ ਕਰਦਿਆਂ ਗੁਰੂ ਕੇ ਸਿੱਖਾਂ ਵਾਸਤੇ ਜਿਹੜਾ ਹੈ ਆਪਣਾ ਜੀਵਨ ਬਤੀਤ ਕਰਦਾ ਹੈ। ਤੇ ਉਹੀ ਗੁਰੂ ਕੇ ਲੰਗਰਾਂ ਦੀ ਸੇਵਾ ਸੰਗਤ ਜੀ
ਖੋਪਰੀਆਂ ਲਹਾਉਣ ਤੱਕ ਦਾ ਜਿਹੜਾ ਸਮਾਂ ਜਿਹੜਾ ਹੈ ਉਹ ਬਣ ਗਿਆ। ਜ਼ਾਲਮ ਸਰਕਾਰ ਨੇ ਇਸੇ ਕਰਕੇ ਤਸੀਹੇ ਦਿੱਤੇ ਨੇ ਨਾ ਕਿ ਭੁੱਖਿਆਂ ਨੂੰ ਪ੍ਰਸ਼ਾਦਾ ਕਿਉਂ ਛਕਾਉਣਾ ਹੈ। ਜ਼ਾਲਮ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਤੂੰ ਸਾਡੇ ਸਰਕਾਰੀ ਫਰਮਾਨ ਦੇ ਉਲਟ ਜਾਂਦਾ ਹੈ। ਤੇ ਅੱਜ ਜਦੋਂ ਮੈਂ ਸੁਣਦਾ ਵਾਂ ਕਿ ਗੁਰੂ ਕੇ ਲੰਗਰਾਂ ਦੀ ਸਾਨੂੰ ਲੋੜ ਕੋਈ ਨਹੀਂ, ਸਾਡੀ ਲੰਗਰਾਂ 'ਚ ਸੁਰਤੀ ਫਸ ਕੇ ਰਹਿ ਗਈ, ਅਨੇਕਾਂ ਐਸੇ ਬਚਨ ਸੰਗਤ ਜੀ ਸੁਣਨ ਨੂੰ ਮਿਲਦੇ ਨੇ, ਪਰ ਯਾਦ ਕਰਿਓ ਕਿ ਅੱਜ ਜਿਹੜਾ ਦਿਹਾੜਾ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਦਾ ਹੈ, ਉਹ ਗੁਰੂ ਕੀ ਲੰਗਰਾਂ ਦੇ ਵਾਸਤੇ ਹੀ ਸੇਵਾ ਕਰਨੀਆਂ ਸ਼ਹੀਦੀਆਂ ਦਿੱਤੀਆਂ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਲਾਏ ਹੋਏ ਲੰਗਰਾਂ ਦੇ ਉੱਪਰ ਕਿੰਤੂ ਕਰਕੇ ਜਾਂ ਕੇਵਲ ਦੁਨਿਆਵੀ ਆਪਣੇ ਆਪ ਨੂੰ ਗਿਆਨਵਾਨ ਸਿੱਧ ਕਰਨ ਵਾਸਤੇ ਸਤਿਗੁਰੂ ਜੀ ਦੇ ਉੱਪਰ ਕਿੰਤੂ ਪਰੰਤੂ ਕਰਨ ਵਾਲਿਆਂ ਤੋਂ ਸੁਚੇਤ ਰਹੀਏ। ਹਾਂ ਭਾਈ, ਸਤਿਗੁਰ ਦੇ ਲੰਗਰ ਜ਼ਰੂਰ ਸਾਦੇ ਹੋਣੇ ਚਾਹੀਦੇ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਜੇ ਅਸੀਂ ਇਹ ਗੱਲ ਕਹਿ ਦਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲੰਗਰਾਂ ਦੀ ਜਿਹੜੀ ਮਰਿਆਦਾ ਉਹ ਝੂਠੀ ਹੈ, ਅੱਜ ਦੇ ਸਮੇਂ 'ਤੇ ਲੰਗਰਾਂ ਦੀ ਨਹੀਂ ਸ਼ਬਦ ਦੀ ਲੋੜ ਹੈ। ਸੰਗਤ ਜੀ, ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਗੁਰੂ ਗਰੀਬ ਨਿਵਾਜ ਦੇ ਕੋਲ ਸ਼ਬਦ ਦਾ ਕੋਈ ਘਾਟਾ ਸੀ, ਨਿਰੰਕਾਰ ਸੱਚੇ ਪਾਤਸ਼ਾਹ ਜੀ ਦੇ ਕੋਲ ਗੁਰਬਾਣੀ ਦਾ ਕੋਈ ਘਾਟਾ ਸੀ, ਤੇ ਫਿਰ ਕਿਉਂ ਭੁੱਖੇ ਸਾਧੂਆਂ ਨੂੰ 20 ਰੁਪਈਆਂ ਦਾ ਪ੍ਰਸ਼ਾਦਾ ਲੰਗਰ ਛਕਾਇਆ? ਤੇ ਸਤਿਗੁਰੂ ਸੱਚੇ ਪਾਤਸ਼ਾਹ ਕੀ ਗੱਲ ਉਹਨਾਂ ਨੂੰ ਸ਼ਬਦ ਦਾ ਗਿਆਨ ਨਹੀਂ ਸਰ ਦੇ ਸਕਦੇ ਜਾਂ ਸ਼ਬਦ ਦਾ ਪ੍ਰਸ਼ਾਦ ਨਹੀਂ ਸਰ ਦੇ ਸਕਦੇ? ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿੱਥੇ ਇਸ ਆਤਮਾ ਦੇ ਵਾਸਤੇ ਸ਼ਬਦ ਰੂਪ ਗੁਰਬਾਣੀ ਦਾ ਪ੍ਰਸ਼ਾਦ ਦਿੱਤਾ ਹੈ, ਸੋ ਦੁਨੀਆਂ ਦੇ ਵਿੱਚ ਰਹਿੰਦਿਆਂ ਇਸ ਸਰੀਰ ਦੀ ਪੂਰਤੀ ਵਾਸਤੇ ਜਿਹੜਾ ਹੈ ਉਹ ਲੰਗਰ ਪ੍ਰਸ਼ਾਦਿਆਂ ਦੀ ਵੀ ਮਰਿਆਦਾ ਮੇਰੇ ਸਤਿਗੁਰ ਨੇ ਆਪ ਚਲਾਈ ਹੈ, ਜਿਸ ਦਾ ਬੜਾ ਲੰਮਾ ਇਤਿਹਾਸ ਹੈ, ਬੜੀਆਂ ਕੁਰਬਾਨੀਆਂ ਨੇ। ਤੇ ਅੱਜ ਉਸ ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਮੇਰੇ ਮਨ ਦਾ ਬਲਬਲਾ ਸੀ ਕਿ ਜ਼ਰੂਰ ਆਪਾਂ ਇਸ ਗੱਲ ਤੇ ਵਿਚਾਰ ਕਰੀਏ ਕਿ ਉਹਨਾਂ ਲੰਗਰਾਂ ਦੀ ਸੇਵਾ ਕਰਦਿਆਂ ਹੀ ਖੋਪਰ ਲਹਾਉਣ ਤੱਕ ਦੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਉਹਨਾਂ ਗੁਰਸਿੱਖਾਂ ਨੇ ਜਿਹੜੀ ਹੈ ਉਹ ਸੇਵਾ ਨਿਭਾਈ, ਤੇ ਅੱਜ ਉਹਨਾਂ ਦੀਆਂ ਕੁਰਬਾਨੀਆਂ ਸਦਕਾ ਹੀ ਦੇਸ਼ਾਂ ਪ੍ਰਦੇਸ਼ਾਂ ਦੇ ਅੰਦਰ ਗੁਰੂ ਘਰਾਂ ਦੇ ਅੰਦਰ ਲੰਗਰ ਪ੍ਰਸ਼ਾਦੇ ਚੱਲਦੇ ਨੇ, ਤੇ ਲੱਖਾਂ ਹਜ਼ਾਰਾਂ ਜਿਹੜੇ ਨੇ ਉਹ ਆਣ ਕੇ ਆਪਣੇ ਜਿੱਥੇ ਪੇਟ ਦੀ ਪੂਰਤੀ ਕਰਦੇ ਨੇ ਤੇ ਉੱਥੇ ਗੁਰੂ ਕੇ ਸ਼ਬਦ ਦੇ ਨਾਲ ਆਤਮਾ ਦੀ ਵੀ ਤ੍ਰਿਪਤੀ ਹੁੰਦੀ ਹੈ ਸੰਗਤ ਜੀ। ਪਰ ਯਾਦ ਰੱਖਿਓ ਕਿ ਦੁਨਿਆਵੀ ਸਰੀਰ ਦੀ ਪੂਰਤੀ ਵਾਸਤੇ ਭਾਵੇਂ ਅਨੇਕਾਂ ਆਉਂਦੇ ਹੋਣ, ਪਰ ਇਹ ਸਤਿਗੁਰੂ ਜੀ ਦੀ ਕਿਰਪਾ ਹੈ ਕਿ ਹੀਰਿਆਂ ਦਾ ਮੁੱਲ ਕੇਵਲ ਜੌਹਰੀ ਜਾਣ ਸਕਦਾ ਹੈ, ਸੋਨੇ ਦੀ ਕਦਰ ਕੋਈ ਕਦਰਦਾਨ ਜਾਣ ਸਕਦਾ ਹੈ, ਮਿੱਟੀ ਤੇ ਆਮ ਸਾਨੂੰ ਸੜਕਾਂ ਤੇ ਵੀ ਰੋਜ਼ੀ ਮਿਲ ਜਾਵੇਗੀ, ਪਰ ਜੇਕਰ ਕੋਈ ਕੇਵਲ ਲੰਗਰ ਪ੍ਰਸ਼ਾਦੇ ਤੱਕ ਸਮਤ ਰਹਿ ਕਰਕੇ ਗੁਰੂ ਕੀ ਗੁਰਬਾਣੀ ਤੋਂ ਵਾਂਝਾ ਰਹਿ ਗਿਆ ਹੈ, ਤੇ ਆਪਣੇ ਆਪ ਦੀ ਪੜਚੋਲ ਕਰੀਏ ਕਿ ਹਾਂ ਕੇਵਲ ਸਰੀਰ ਵਾਸਤੇ ਹੀ ਜਿਹੜਾ ਹੈ ਉਹ ਗੁਰੂ ਨੂੰ ਧਾਰਨ ਨਾ ਕਰੀਏ, ਇਸ ਆਤਮਾ ਦੀ ਪੂਰਤੀ ਵਾਸਤੇ ਜਿੱਥੇ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੁਰਬਾਣੀ ਰੂਪੀ ਸ਼ਬਦ ਦੀ ਜਿਹੜੀ ਹੈ ਉਸ ਦੀ ਦਾਤ ਲੈਣੀ ਹੈ, ਉੱਥੇ ਲੰਗਰਾਂ ਦੀ ਸੇਵਾ ਵੀ ਜ਼ਰੂਰ ਕਰੋ ਤੇ ਗੁਰੂ ਕੀ ਗੁਰਬਾਣੀ ਦੇ ਵਿੱਚ ਵੀ ਜ਼ਰੂਰ 5-10 ਮਿੰਟ ਬਹਿ ਕੇ ਹਾਜ਼ਰੀਆਂ ਭਰ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦਾ ਲੰਗਰ ਉਹ ਵੀ ਛਕੀਏ ਤੇ ਦੁਨਿਆਵੀ ਲੰਗਰਾਂ ਦੀ ਵੀ ਸੇਵਾ ਵੱਧ ਚੜ ਕੇ ਕਰੀਏ, ਤਾਂ ਜੋ ਭਾਈ ਤਾਰੂ ਸਿੰਘ ਵਰਗੇ ਸ਼ਹੀਦਾਂ ਨੂੰ ਯਾਦ ਕਰਦਿਆਂ ਆਉਣ ਵਾਲੇ ਸਮੇਂ 'ਚ ਮਿਸਾਲ ਬਣ ਸਕੇ ਕਿ ਗੁਰੂ ਕੇ ਸਿੱਖ ਪਹਿਲਾਂ ਵੀ ਖੋਪਰ ਦੁਆ ਕੇ ਗੁਰੂ ਕੇ ਮਰਿਆਦਾ ਨੂੰ, ਗੁਰੂ ਦੀਆਂ ਬਖਸ਼ੀਆਂ ਦਾਤਾਂ ਨੂੰ, ਗੁਰੂ ਦੀਆਂ ਸੇਵਾਵਾਂ ਨੂੰ ਕਰਦੇ ਰਹੇ ਨੇ, ਤੇ ਅੱਜ ਦੇ ਸਮੇਂ ਦੇ ਵਿੱਚ ਵੀ ਭਾਵੇਂ ਕਿਸੇ ਮੁਲਕ 'ਚ ਕਿਉਂ ਨਾ ਹੋਈਏ ਗੁਰੂ ਕਾ ਖਾਲਸਾ ਇਸੇ ਗੱਲ ਨਾਲ ਜਾਣਿਆ ਜਾਂਦਾ ਹੈ, ਤੇ ਵਰਲਡ ਪੱਧਰ ਦੇ ਅਵਾਰਡ ਸੰਗਤ ਜੀ ਇਸ ਕਰਕੇ ਮਿਲ ਰਹੇ ਨੇ ਗੁਰੂ ਕੇ ਸਿੱਖਾਂ ਨੂੰ ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਲੰਗਰਾਂ ਦੀ ਸੇਵਾ, ਭੁੱਖਿਆਂ ਦੇ ਮੂੰਹ 'ਚ ਅੰਨ ਪਾਣੀ ਪਾਉਣ ਦੀ ਸੇਵਾ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਸਿੱਖਾਂ ਦੇ ਹਿੱਸੇ ਜਿਹੜੀ ਉਹ ਆਈ ਹੈ। ਸੋ ਮੈਂ ਮਾਫ਼ੀ ਚਾਹੁੰਦਾ ਕਿ 2-4 ਮਿੰਟ ਦਾ ਸਮਾਂ ਵਾਧੂ ਲੈ ਗਿਆ, ਬਹੁਤ ਬਹੁਤ ਧੰਨਵਾਦ ਇੱਥੋਂ ਦੇ ਪ੍ਰਬੰਧਕ ਸੱਜਣਾਂ ਦਾ, ਆਪ ਸੰਗਤਾਂ ਦਾ ਜਿਨ੍ਹਾਂ ਨੇ ਬੈਠ ਕਰਕੇ ਸਾਰਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਨੂੰ ਸੁਣਨ ਦਾ ਯਤਨ ਕੀਤਾ ਹੈ, ਤੇ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਹੇਠ ਸੰਗਤ ਜੀ ਇਕੱਤਰ ਹੋ ਕਰਕੇ ਸਤਿਗੁਰੂ ਜੀ ਦੀ ਕੀਰਤੀ ਕਰਨ ਦਾ ਆਪਾਂ ਨੂੰ ਸਮਾਂ ਬਖਸ਼ਿਸ਼ ਹੋਇਆ ਹੈ। ਸੋ ਅਗਲੇ ਸਮੇਂ ਦੌਰਾਨ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਵੀ ਹੁਕਮ ਕਰਨਗੇ ਆਪ ਸੰਗਤਾਂ ਦੇ ਨਾਲ ਸਾਂਝ ਕਰਨ ਦਾ ਯਤਨ ਕਰਾਂਗੇ ਜੀ, ਸ਼ਬਦ ਸਰਵਣ ਕਰਾਉਂਦਿਆਂ ਸਤਿਗੁਰੂ ਜੀ ਦੇ ਸ਼ਬਦ ਦੀ ਆਪ ਦੇ ਨਾਲ ਸਾਂਝ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ, ਤਰੁੱਟੀਆਂ ਰਹਿ ਜਾਂਦੀਆਂ ਨੇ, ਅਣਜਾਣ ਬੱਚੇ ਹਾਂ, ਕੇਵਲ ਇੰਨੀ ਅਰਦਾਸ ਸਤਿਗੁਰ ਦੇ ਚਰਨਾਂ 'ਚ ਕਰਨੀ ਕਿ ਮੇਰਾ ਸਤਿਗੁਰੂ ਕਿਰਪਾ ਕਰੇ ਸਤਿਗੁਰ ਦੇ ਸ਼ਬਦ ਨੂੰ ਪੜ੍ਹਨ ਸੁਣਨ ਤੇ ਆਪ ਸੰਗਤਾਂ ਦੇ ਨਾਲ ਸਾਂਝ ਕਰਨ ਦੀ ਜਾਚ ਆ ਜਾਵੇ ਜੀ।
ਮੇਰੀਆਂ ਗਲਤੀਆਂ ਮੇਰੀ ਝੋਲੀ ਪਾ ਦੇਣੀਆਂ ਤੇ ਸਤਿਗੁਰੂ ਦੇ ਉਪਦੇਸ਼ ਨੂੰ ਇਸ ਮਹੀਨੇ ਦੀ ਸੰਗਰਾਂਦ ਨੂੰ ਆਪਣੇ ਜੀਵਨ ਦੇ ਅੰਦਰ ਵਸਾ ਕਰਕੇ ਇਸ ਮਹੀਨੇ ਦਾ ਆਨੰਦ ਸਤਿਗੁਰੂ ਦੇ ਸ਼ਬਦ ਅਨੁਸਾਰ ਅਸੀਂ ਲੈ ਸਕੀਏ ਜੀ। ਫਤਿਹ ਦੇ ਨਾਲ ਕਰੋ ਵਾਹਿਗੁਰੂ ਦੀ ਸਮਾਪਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਕੱਤਰ ਸਾਹਿਬ ਭਾਈ ਗੁਰਜੀਤ ਸਿੰਘ ਹੁਣਾਂ ਨੇ ਦੱਸਿਆ ਹੈ ਕਿ ਆਉਣ ਵਾਲਾ ਜਿਹੜਾ ਐਤਵਾਰ ਸੰਗਤ ਜੀ ਉਸ ਦਿਨ ਵੀ ਜਿਹੜਾ ਹੈ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਦੇ ਉੱਪਰ ਜਿਹੜਾ ਹੈ ਉਹ ਜ਼ਰੂਰ ਗੁਰਮੁਖਾਂ ਵੱਲੋਂ ਹੁਕਮ ਹੋਇਆ ਕਿ ਸਮਾਂ ਦਿੱਤਾ ਜਾਵੇਗਾ। ਸੋ ਆਪਾਂ ਯਤਨ ਕਰਾਂਗੇ ਕਿ ਉਸ ਦਿਨ ਜਿਹੜਾ ਹੈ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਦੇ ਉੱਪਰ ਵਿਸਥਾਰ ਸਹਿਤ ਗੱਲ ਕਰ ਸਕੀਏ ਤੇ ਨਾਲ ਹੀ ਆਉਣ ਵਾਲੇ ਐਤਵਾਰ ਵਾਲੇ ਦਿਨ ਜਿਹੜਾ ਮੀਰੀ ਪੀਰੀ ਦਿਵਸ ਵੀ ਹੈ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਿਹਨਾਂ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ। ਸੋ ਯਤਨ ਕਰਾਂਗੇ ਕਿ ਆਪਾਂ ਦੋਵਾਂ ਹੀ ਦਿਨਾਂ ਦੇ ਉੱਪਰ ਜਿੰਨੀ ਸਤਿਗੁਰੂ ਸੋਝੀ ਬਖਸ਼ਣਗੇ ਆਪ ਜੀ ਦੇ ਨਾਲ ਸਾਂਝ ਕਰ ਸਕੀਏ ਤੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵੀ ਤੇ ਇੱਥੋਂ ਦੀਆਂ ਲੋਕਲ ਸੰਗਤਾਂ ਜਿੰਨੀਆਂ ਵੀ ਹਨ ਬਰਮਿੰਗਮ ਸ਼ਹਿਰ ਦੇ ਵਿੱਚ ਰਹਿਣ ਵਾਲੀਆਂ, ਮੈਂ ਬੇਨਤੀ ਕਰਾਂਗਾ ਕਿ ਭਾਈ ਗੁਰਦੁਆਰਾ ਅੰਮ੍ਰਿਤ ਪ੍ਰਚਾਰ ਧਾਰਮਿਕ ਦੀਵਾਨ ਓਲਡਬਰੀ ਜ਼ਰੂਰ ਆਪ ਸੰਗਤਾਂ ਹਾਜ਼ਰੀਆਂ ਭਰੋ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਿੱਥੇ ਅਸੀਂ ਜਸ ਸਰਵਣ ਕਰਨੇ ਨੇ ਉੱਥੇ ਕੌਮ ਦੇ ਸ਼ਹੀਦਾਂ ਨੂੰ ਯਾਦ ਕਰਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਨਾਂ ਦੀਆਂ ਕੁਰਬਾਨੀਆਂ ਦੇ ਉੱਪਰ ਮਾਣ ਅਸੀਂ ਕਿਉਂ ਕਰਦੇ ਹਾਂ ਉਹਦੇ ਵਾਸਤੇ ਵੀ ਵਿਚਾਰਾਂ ਸਾਂਝੀਆਂ ਕਰ ਸਕੀਏ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।